स्वागत है, मैं हाँ कुलवंत सिंह। एक बार फिर हाजिर हुए अज डॉक्टर अमर सिंह आजाद होना को। इस बार मुद्दा जड़ा सिर्फ तो सिर्फ साढ़े भोजन लैके होएगा कि किस तरीके आप माड़ा भोजन खा के शरीर का सत्यानाश मार रहे हैं, तो सानू की खाना चाहिए जिदे असी अजिही हालत च आ जाइए कि सानू डॉक्टर की लोड़ ही ना पवे। डॉक्टर साहब एक दावा करते हैं कि इंसान का जिहड़ा शरीर है, इंसान की जिंदगी जिहड़ी है वो 125 साल तक जीने वास्ते वह धरती पर आया होया, लेकिन आपां माड़े तरीके दे नाल जिहड़ा इत्थे भोजन ते बिना वर्जिश तो होर जिहड़ियां इहो जिहियां अलामतां पैदा कर लैंदे आ जिहदे नाल जिहड़ा साडी उम्र जिहड़ी है वह अध रह गई है। डॉक्टर साहब तुहाडा न्यूज़ एशिया पंजाबी ते बहुत बहुत स्वागत है जी। सति श्री अकाल जी। सच डॉक्टर साहब, जितना मैं कि मैं कुछ ज़्यादा तो नहीं बोल गया जी? नहीं नहीं, ठीक है, बिल्कुल तुसीं सही बोलिया, सही बोलिया बिल्कुल। तो मैं ये जानना चाहवागा दर्शक कि जो मैं ये कह रहा हाँ कि असी भोजन जिहड़ा वो इस तरीके नाल लै रहे हैं, इदां दा भोजन लै रहे हैं कि जिहड़ा साडे शरीर का सत्यानाश मार रहा है, किदां तुसीं इस चीज़ का दावा करते हो कि ये जिहड़ा शरीर का सत्यानाश मारन का सिर्फ इको एक कारण जिहड़ा वो भोजन है? कुलवंत जी, पिछले 150 साल च दुनिया च भोजन के अंदर बहुत वड्डी तब्दीली आई है जी। जिहड़ा पुरातन मनुख का भोजन सीगा वह बिल्कुल डिफरेंट टाइप सीगा, कुदरती सी बिल्कुल ही जी, क्योंकि कुदरत तो जो मिलता सीगा मनुख उदा ही उन्होंने वरतदा सीगा जी, उहदे अंदर वह बहुत ज़्यादा वड्डी तब्दीली नहीं सी करदा हुंदा, कोई ऐसा बड़ा जिहनूं कहिंदे इहो जिहा कि जिहदे नाल कि भोजन जिहड़ा है वह खराब हो जाए जां नुकसानिया जाए जी। लेकिन जदों दा इंडस्ट्री आई, फैक्ट्रियां आईयां, उन्होंने भोजन नूं प्रोसैस करना शुरू किया, तो वह जिहड़ी प्रोसैसिंग जिहड़ी है ना उहने बहुत नाश मारिया भोजन का। वो अंदर भांत भांत एक प्रोसैसिंग हुई, वो अंदर वो भोजन लेंदे गए जिहड़े कि बहुत ईजीली बेचे जा सकते हैं, जिहड़े वड्डे पद्धर ते बेचे जा सकते हैं। तो पहला जो मनुख सीगा सीधा धरती नाल जुड़िया हुआ सीगा, जो जमीन चों खेती चों आउंदा सीगा उहनूं उदां वरतदा सी, अज बिल्कुल वक्खरी गल हो गई है। अज पहला चक के सारा दा सारा भोजन लै जांदे आ फैक्ट्रियां च, फैक्ट्रियां चल जा के फिर उहनूं तब्दील करदे आ फिर सानूं दिंदे आ। जिवें मैं तुहानूं दो तीन उदाहरण दिंदा, कोई गुड़ शक्कर की बजाय जिहड़ा पुरातन मनुख सी गुड़ शक्कर खांदा सीगा, उहनूं बाद च चीनी खाण ते लाया गया, ये कह के भी गुड़ शक्कर जिहड़े नुकसान करदे आ, वो झूठ बोलिया गया और ऐसा वो लग्या कि वो चीनी नूं एक स्टेटस सिंबल मन लग गया। अज मुड़ के फिर उत्थे गेड़ा दे के फिर सानूं समझ आई कि चीनी दा बहुत नुकसान करदी है, गुड़ शक्कर जिहड़ा बजा चंगा। तो ये देखो किड्डी वड्डी एक ब्लंडर ने, किड्डी वड्डी एक सिर्फ वेचण दी जिहड़ी कि उहदे व्यापार करना है, तो व्यापार करन लई क्योंकि चीनी सिर्फ फैक्ट्री बना सकती है, गुड़ शक्कर कोई भी बना सकता है, सिर्फ वो उस व्यापार ते कब्जा करन लई एक गलत किस्म का फूड लैके आंदा गया, जिहनूं कि हुण असीं वाइट पॉइजन कह रहे हैं कि जिहड़ी दाणेदार चीनी है ये चिट्टा जहर है। सेम तेलों बारे किया गया कि तेल कुदरत ते किसान ने पैदा करने हैं, कंज्यूमर ने खाने हैं, तो उसे झोटे वाला जो सीगा कोहलू सीगा वह कढ़दा सीगा, बचपन च मैं सारा कोहलू दे कोले खड़ के तेल कढ़ाया होया कढ़िया होया, तो वह मैनू वो सारा सीन याद है अज्ज, तो किवें बहुत हौली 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 वह घूमता सीगा, बिच ते कोई तेल गर्म नहीं सी हुंदा, तो उहदे नाल की हुंदा सीगा कि तेल ज़्यादा जिहड़ा जिहड़ी फूड वैल्यू सी उहदी 100% उदां ही रहिंदी सीगी। अज्ज की कीता इन्हां ने, पहलां डालडा घी लिया, ये कह के लिया भी डालडा घी जिहड़ा हुंदा है तां बहुत ही वधिया हुंदा है, तेल कच्चे खाने ते देसी घी खाना बड़ा माड़ा हुंदा, ते तुसीं डालडा घी खाओ। बाद च अगे सानूं हुण 100 साल बाद समझ आई कि डालडा घी तां सब तों ज़्यादा नुकसान दे तेल है, फिर रिफाइंड बारे भी सेम आ गया, फिर कहिंदे जी रिफाइंड करके खाओ, फिर बाद च पता लग्गिया भी रिफाइंड भी एवें शोशा ही है, तो रिफाइंड भी उल्टा नुकसान कर। तो इदां ये की सारा चक्कर पिछले 150 साल की हिस्टरी पई है कि जिहड़े इंडस्ट्री ने सिर्फ व्यापार करन वास्ते साढ़े भोजन का सत्यानाश मारिया, तो वो असी अपने कल्चर का हिस्सा बना लिया। सो टीवी वाले नाल रल गए हैं, कोई बड़े बड़े एक्टर के नाल वो पैसे दे के उन्होंने करोड़ों रुपये एक एक कार्ड का लै लेंगे, वो तो झूठ बोली जाते हैं सवेर तो शाम तक चैनलों के उपर झूठ बोली जाते हैं कि फलाना रिफाइंड तेल खाओ तो फलाना खाओ, तो वो कुते ना कि सारे का सारा कितने साढ़े मनुखता की गल जरा वो गलत किस्म के फूड पाए हुए हैं, जिहदा नैट रिजल्ट की होया कि सेहतों का सत्यानाश हो गया। असी प्रोसैसड भोजन खा रहे हैं, वो भोजन खा रहे हैं जो नहीं खाने चाहिए, वो भोजन खा रहे हैं जिहदे अंदर शुगर एकदम वधदी है, और फिर एकदम वधदी है तो वो फिर मोटापा भी आता है, फिर शुगर भी आँदी है, फिर बीपी भी आता है, फिर हार्ट दी नाड़ां भी ब्लॉक होंदियां ने, 50 किस्म होर बीमारियां ने, कैंसर भी आता, तो वो कितने ना कितने बीमारियां सी, हड़ आ गया,
क्योंकि ये बीमारियां 150 साल पहले तो है नहीं सगिया, ना किसी ने शुगर हुंदा सीगा, ना किसी बीपी सीगा, ना किसी का कोई हार्ट दी नाड़ां ब्लॉक हुंदियां सी, ना किसी नूं कैंसर हुंदा सीगा। 150 साल असीं की कीता कि सारे सारे भोजन नूं इंडस्ट्रियलाइज करके, हुण भोजन खेती चो नहीं आ रहा, इंडस्ट्री चो आ रहा। खेती असीं इंडस्ट्रियलाइज करती, उहदे चो असीं कारखाने दे हवाले करती सारी खेती, उहदे चो असीं पहलां उह लै जांदे आ, फिर मुड़ के उहनूं प्रोसैस करके साडे गल पा दिंदे आ, फिर सानूं उही खाणा पैंदा। ਉਹ ਸਾਰਾ ਸਾਰਾ ਵਰਤਾਰਾ ਕਿਤੇ ਨਾ ਕਿਤੇ ਬਹੁਤ ਹੀ ਖਤਰਨਾਕ ਹੋਇਆ, ਬਹੁਤ ਹੀ ਡੈਮੇਜਿੰਗ ਹੋਇਆ, ਜਿਹਦੇ ਨਾਲ ਕਿ ਸਾਡੀਆਂ ਸਿਹਤਾਂ ਦਾ ਨਾਸ ਵੱਜਿਆ। ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਪ੍ਰੋਸੈਸਡ ਫੂਡ, ਪ੍ਰੋਸੈਸਡ ਖਾਣਾ ਜਿਹੜਾ ਉਹ ਸਾਡੇ ਸਰੀਰ ਵਾਸਤੇ ਬਹੁਤ ਸੱਤਿਆਨਾਸ ਮਾਰ ਰਿਹਾ, ਖਤਰਨਾਕ ਹੈ। ਪਰ ਕਿਸਾਨ ਤਾਂ ਅਕਸਰ ਦੇਖਿਆ ਜਾਂਦਾ ਹੈ, ਉਹ ਮੰਗ ਕਰਦੇ ਨੇ ਕਿ ਪ੍ਰੋਸੈਸਿੰਗ ਪਲਾਂਟ ਲੱਗਣ ਤਾਂ ਕਿ ਸਾਡਾ ਜਿਹੜਾ ਜ਼ਿਆਦਾ ਜਿਹੜੀਆਂ ਫਸਲਾਂ ਖਰਾਬ ਹੋ ਰਹੀਆਂ ਨੇ ਉਹ ਸਾਂਭੀਆਂ ਜਾਣ। ਨਹੀਂ ਨਹੀਂ, ਪ੍ਰੋਸੈਸਿੰਗ ਪਲਾਂਟ ਦਾ ਮੇਰਾ ਮਤਲਬ ਉਹ ਪ੍ਰੋਸੈਸਿੰਗ ਜਿਹੜੀ ਹੈ ਉਹ ਮਿਨੀਮਲ ਹੋਵੇ, ਤਾਂ ਕਿ ਉਹਦੀ ਫੂਡ ਵੈਲਿਊ ਡਿਸਟਰੋਏ ਨਾ ਹੋਵੇ। ਪ੍ਰੋਸੈਸਿੰਗ ਦਾ ਮਤਲਬ ਇਹ ਨਹੀਂ ਕਿ ਪ੍ਰੋਸੈਸ ਕਰਨਾ ਹੀ ਨਹੀਂ ਹੈ ਖਾਣਾ, ਉਹਦੇ 'ਚ ਅਸੀਂ ਜਿਹੜੀਆਂ ਰਿਕਮੈਂਡੇਸ਼ਨਾਂ ਕਰਦੇ ਹਾਂ ਕਿ 50% ਤਾਂ ਬਿਲਕੁਲ ਉੱਦਾਂ ਖਾਓ ਜਿਹੜਾ ਕੁਦਰਤ 'ਚੋਂ ਆ ਰਿਹਾ, ਯਾਨੀ ਕਿ ਫਲ ਅਤੇ ਸਬਜ਼ੀਆਂ ਦੀ ਸ਼ਕਲ 'ਚ, ਅਤੇ ਬਾਕੀ 50% 'ਚ ਮਿਨੀਮਲ ਪ੍ਰੋਸੈਸਿੰਗ, ਘੱਟ ਤੋਂ ਘੱਟ ਪ੍ਰੋਸੈਸਿੰਗ ਹੋਵੇ। ਜਿਵੇਂ ਮੰਨ ਲਓ ਆਟਾ ਹੁਣ ਜਿਹੜਾ ਸਾਡਾ ਪੁਰਾਤਨ ਲੋਕ ਸੀਗੇ, ਉਹ ਆਟਾ ਖਾਂਦੇ ਸੀ ਤਾਜ਼ਾ ਕੱਢ ਕੇ, ਹੱਥ ਦੀ ਚੱਕੀ ਹੁੰਦੀ ਸੀਗੀ, ਜਿੰਨਾ ਕੁ ਖਾਣਾ ਹੁੰਦਾ ਸੀਗਾ ਉੰਨਾ ਕੁ ਪੀ ਲੈਂਦੇ ਸੀ, ਇੱਕ ਦਿਨ ਦੋ ਦਿਨ ਤਿੰਨ ਦਿਨ ਦਾ। ਅੱਜ ਅਸੀਂ ਕੀ ਕਰਦੇ ਹਾਂ, ਆਟਾ ਪਿਆ ਕੇ ਰੱਖ ਲੈਂਦੇ ਹਾਂ, ਦੋ ਦੋ ਤਿੰਨ ਤਿੰਨ ਮਹੀਨੇ ਉਸ ਆਟੇ ਨੂੰ ਖਾਈ ਜਾਂਦੇ ਹਾਂ, ਉਹ ਮੁੜ ਕੇ ਆਟਾ ਆਕਸੀਡਾਈਜ਼ ਹੋ ਜਾਂਦਾ, ਮੁੜ ਕੇ ਉਹਦੀ ਫੂਡ ਵੈਲਿਊ ਖਰਾਬ ਹੋ ਜਾਂਦੀ ਆ। ਫਿਰ ਅਸੀਂ ਇੱਕ ਆਟੇ ਦਾ ਜੋਗਾ ਮੈਦਾ ਕੱਢਣਾ ਸ਼ੁਰੂ ਕਰਤਾ, ਉਹ ਮੈਦਾ ਬਹੁਤ ਸਟਿੱਕੀ ਆ, ਉਹ ਅੰਤਰੀਆਂ ਚਿਪਕਦਾ ਹੈ। ਕੋਈ ਵੀ ਖਾਣਾ ਜਿਹੜਾ ਅਸੀਂ ਖਾਵਾਂਗੇ ਜਿਹੜਾ ਅੰਤਰੀਆਂ ਚਿਪਕਦਾ ਹੋਊਗਾ, ਕਣਕ ਖਾਸ ਕਰਕੇ ਚਿਪਕਣ ਲਈ ਬਹੁਤ ਮਸ਼ਹੂਰ ਹੈ, ਪਹਿਲੀ ਗੱਲ ਤਾਂ ਕਣਕ ਵੈਸੇ ਉਹਦੇ 'ਚ ਗਲੂਟਨ ਬਹੁਤ ਜ਼ਿਆਦਾ ਅਤੇ ਚਿਪਕਦੀ ਹੈ ਬਹੁਤ ਜ਼ਿਆਦਾ, ਉਹ 'ਚ ਅਸੀਂ ਮੈਦਾ ਕਰ ਲਿਆ, ਹੁਣ ਤੁਸੀਂ ਮੈਦੇ ਦੇ ਪ੍ਰੋਡਕਟ ਦੇਖ ਲਓ ਕਿੰਨੇ ਖਾ ਰਹੇ ਹਾਂ ਆਪਾਂ, ਮੈਦਾ ਤਾਂ ਬਹੁਤ ਜ਼ਿਆਦਾ ਚਿਪਕਦਾ ਅੰਦਰੀਆਂ ਨੂੰ। ਨਾਨ ਖਾ ਰਹੇ ਹਾਂ, ਸਮੋਸੇ ਖਾ ਰਹੇ ਹਾਂ, ਅਸੀਂ ਪਕੌੜੀਆਂ ਖਾ ਰਹੇ ਹਾਂ, ਜਿੰਨਾ ਤੁਹਾਡਾ ਕਾਫੀ ਸਾਰਾ ਨਮਕੀਨ ਜਿਹੜਾ ਉਹ ਮੈਦੇ ਤੋਂ ਬਣ ਰਿਹਾ, ਜਲੇਬੀਆਂ ਮੈਦੇ ਤੋਂ ਬਣ ਰਹੀਆਂ ਨੇ, ਤੋ ਕਿਤੇ ਨਾ ਕਿਤੇ ਜਿਹੜੀ ਮੈਦੇ ਦੀਆਂ ਮਠਿਆਈਆਂ ਬਹੁਤ ਬਣਦੀਆਂ ਨੇ। ਸੋ ਇਸ ਕਰਕੇ ਜਿਹੜੀ ਪ੍ਰੋਸੈਸਿੰਗ ਹੈ ਉਹ ਉੱਨੀ ਕੁ ਹੋਣੀ ਚਾਹੀਦੀ ਹੈ, ਜਿੰਨੀ ਕਿ ਉਹਦੀ ਫੂਡ ਵੈਲਿਊ ਨੂੰ ਖਰਾਬ ਨਾ ਕਰੇ, ਤੋ ਘੱਟ ਤੋਂ ਘੱਟ ਪ੍ਰੋਸੈਸਿੰਗ ਹੋਵੇ। ਡਾਕਟਰ ਸਾਹਿਬ, ਇਹ ਤੁਸੀਂ ਗੱਲ ਕੀਤੀ ਹੈ ਕਿ ਆਪਾਂ ਪ੍ਰੋਸੈਸ ਫੂਡ ਨਹੀਂ ਖਾਣਾ, ਜਿਹੜਾ ਜੰਕ ਫੂਡ ਨਹੀਂ ਖਾਣਾ, ਜਿਹੜੇ ਆਪਾਂ ਮਾੜੇ ਭੋਜਨ ਜਿਹੜੇ ਆਪਾਂ ਖਾ ਰਹੇ ਹਾਂ ਉਹਦੇ ਨਾਲ ਆਪਣੇ ਸਰੀਰ ਦੇ ਵਿੱਚ ਜਿਹੜੀਆਂ ਅਲਾਮਤਾਂ ਪੈਦਾ ਹੋ ਰਹੀਆਂ ਨੇ, ਸਰੀਰ ਜੋ ਅੱਜ ਤੋਂ 100 ਸਾਲ ਪਹਿਲਾਂ ਸੀ ਅੱਜ ਉਹ ਸਰੀਰ ਨਹੀਂ ਰਹੇ, ਜੋ ਕੱਦ ਕਿਸੇ ਵੇਲੇ ਪੰਜਾਬੀਆਂ ਦੇ ਮਸ਼ਹੂਰ ਸੀਗੇ 6.5 ਫੁੱਟ ਦੇ ਕੱਦ ਅਕਸਰ ਜਿਹੜੇ ਹੁੰਦੇ ਸੀਗੇ, ਪਠਾਨ ਅੱਜ ਕੱਲ੍ਹ ਵੀ ਜਿਹੜੇ ਪਾਕਿਸਤਾਨ ਵਾਲੀ ਸਾਈਡ ਦੇ ਦੇਖਿਆ ਉਹਨਾਂ ਦੇ ਕੱਦ ਲੰਬੇ ਸੀ, ਅਤੇ ਅੱਜ ਕੱਲ੍ਹ ਔਸਤਨ ਕੱਦ ਜਿਹੜਾ ਰਹਿ ਗਿਆ ਉਹ 5 ਫੁੱਟ 7-8 ਇੰਚੀ ਰਹਿ ਗਿਆ ਹੈਗਾ ਪੰਜਾਬੀਆਂ ਦਾ। ਕੀ ਇਹ ਵੱਡਾ ਅਸਰ ਪਿਆ ਇਸ ਚੀਜ਼ ਦੇ ਨਾਲ ਖਾਣੇ ਨਾਲ? ਬਹੁਤ ਵੱਡਾ ਅਸਰ ਪਿਆ, ਮੈਂ ਤਾਂ ਦੇਖਦੇ ਹੁਣ ਮੇਰੀ ਉਮਰ ਜਿਹੜੀ 70-75 ਸਾਲ ਹੋ ਗਈ ਹੈ, ਮੈਂ ਜੇ ਆਪਣਾ ਬਚਪਨ ਯਾਦ ਕਰਾਂ ਤਾਂ ਮੇਰੇ ਜਿਹੜੇ ਕਲਾਸ ਫੈਲੋ ਸੀਗੇ ਅਤੇ ਮੇਰੇ ਜਿਹੜੇ ਜਮਾਤੀ ਸੀ ਅਤੇ ਮੇਰੇ ਪਿੰਡ ਦੇ ਜਿੱਦਾਂ ਦੇ ਬੰਦੇ ਸੀਗੇ, ਅੱਜ ਉਹ ਬੰਦਾ ਹੀ ਨਹੀਂ ਦਿਖਦਾ ਕੋਈ ਦੇਖੇ, ਉਹ ਤਾਂ ਸਰੀਰ ਹੀ ਉਹਨਾਂ ਦੇ ਬਿਲਕੁਲ ਵੱਖਰੇ ਸੀਗੇ। ਔਰ ਅੱਜ ਤਾਂ ਹੁਣ ਵੀ ਇਹਨੂੰ ਜਿਹੜੀ ਹੈ ਪਰੂਫ ਦੀ ਲੋੜ ਨਹੀਂ, ਆਰਮੀ ਦੇ ਅੰਦਰ ਸਾਰੇ ਬੱਚੇ ਰਿਜੈਕਟ ਹੋ ਰਹੇ, ਜਾ ਕੇ ਆਰਮੀ ਦੇ ਅੰਦਰ ਜਾਂਦਾ ਬੱਚੇ ਭੱਜਣ 'ਚ ਰਿਜੈਕਟ ਹੋ ਜਾਂਦੇ ਪਹਿਲੀਆਂ 'ਚ ਹੀ, ਜਾਂ ਛਾਤੀ 'ਚ ਛਾਤੀ ਦੀ ਮਹੀਰਮੈਂਟ 'ਚ ਰਿਜੈਕਟ ਹੋ ਜਾਂਦੇ ਆ, ਜਾਂ ਇੰਨੇ ਕਮਜ਼ੋਰ ਨੇ ਹੋ ਕੇ ਉਹਨਾਂ ਦੀ ਛਾਤੀ ਦੀ ਮਹੀਰਮੈਂਟ ਹੀ ਹੈ ਨਹੀਂ ਗੀ, ਤਾਂ ਕਿਤੇ ਨਾ ਕਿਤੇ ਸਾਰੇ ਦਾ ਸਾਰਾ ਸਾਡੀ ਫਿਜ਼ੀਕ ਦੇ ਉੱਪਰ ਅਸਰ ਪਿਆ, ਫਿਰ ਸਾਡੇ ਮੈਂਟਲ ਹੈਲਥ 'ਤੇ ਵੀ ਅਸਰ ਪੈਂਦਾ ਖਾਣੇ ਦਾ, ਫਿਰ ਸਾਡੀ ਰਿਪ੍ਰੋਡਕਟਿਵ ਹੈਲਥ 'ਤੇ ਵੀ ਪਿਆ, ਸਾਡੇ ਤਿੰਨੇ ਪੱਖ ਜਿਹੜੇ ਸਿਹਤ ਦੇ ਨੇ ਉਹ ਸਰਫ ਸੱਤਿਆਨਾਸ ਹੋ ਚੁੱਕਿਆ। ਸਾਡੀ ਮੈਂਟਲ ਹੈਲਥ ਦਾ ਬਹੁਤ ਬੁਰੀ ਤਰ੍ਹਾਂ ਅਸੀਂ ਪ੍ਰਭਾਵਿਤ ਹੈ, ਕਿਉਂਕਿ ਅਸੀਂ ਹੈਲਦੀ ਖਾਣਾ ਹੀ ਨਹੀਂ ਖਾ ਰਹੇ, ਅਤੇ ਤੁਹਾਡੀ ਸਰੀਰਕ ਹੈਲਥ ਜਿਹੜੀ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੈ, ਅਤੇ ਰਿਪ੍ਰੋਡਕਟਿਵ ਹੈਲਥ ਦਾ ਤਾਂ ਬਿਲਕੁਲ ਸਰਫ ਸੱਤਿਆਨਾਸ ਹੋ ਚੁੱਕਿਆ। ਅਸੀਂ ਜਿਹੜੀ ਪੰਜਾਬ ਦੇ ਅੰਦਰ ਇਸ ਵੇਲੇ ਰਿਪ੍ਰੋਡਕਟਿਵ ਹੈਲਥ ਸਭ ਤੋਂ ਡਾਊਨ ਹੈ, ਔਰ ਜਿਹੜੀਆਂ ਭਵਿੱਖਬਾਣੀਆਂ ਇਹ ਹੋ ਰਹੀਆਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਬੱਚੇ ਪੈਦਾ ਹੋਣੇ ਬੰਦ ਹੋ ਰਹੇ ਹੈ, ਤਾਂ ਇਹ ਸਾਰੇ ਦਾ ਸਾਰਾ ਵਰਤਾਰਾ ਕਿਤੇ ਨਾ ਕਿਤੇ ਫੂਡ ਨਾਲ ਜੁੜਿਆ ਹੋਇਆ। ਸੋ ਇਸ ਕਰਕੇ ਫੂਡ ਦੇ ਉੱਪਰ ਤਾਂ ਇੱਕਦਮ ਐਮਰਜੈਂਸੀ ਟਾਈਪ ਸਿਚੁਏਸ਼ਨ ਹੋਣੀ ਚਾਹੀਦੀ ਹੈ ਕਿ ਫੂਡ ਦੇ ਅੰਦਰ ਜਿੰਨੇ ਵੀ ਵਿਕ੍ਰਿਤੀਆਂ ਆਈਆਂ ਨੇ, ਜਿੰਨੇ ਕੁ ਜਿਹੜੇ ਨੇ ਦੁਸ਼ਟ ਪ੍ਰਭਾਵ ਆਏ ਆ ਇੰਡਸਟਰੀ ਕਰਕੇ, ਸਾਰਿਆਂ ਨੂੰ ਅਨਡੂ ਕੀਤਾ ਜਾਵੇ, ਔਰ ਜਿਹੜੇ ਲੋਕਾਂ ਦੇ ਅੰਦਰ ਨੈਚੁਰਲ ਫੂਡ ਖਾਣ ਦਾ ਜਿਹੜਾ ਕਲਚਰ ਹੈ ਉਹਨੂੰ ਪ੍ਰਮੋਟ ਕੀਤਾ ਜਾਵੇ। ਡਾਕਟਰ ਸਾਹਿਬ, ਇੱਕ ਚੀਜ਼ ਜਿਹੜੀ ਜਿਸ ਤਰ੍ਹਾਂ ਅਕਸਰ ਡਾਕਟਰ ਕਿਹਾ ਕਰਦੇ ਨੇ ਕਿ ਇਸ ਬੰਦੇ ਨੂੰ ਆਹ ਬਿਮਾਰੀ ਇਹਦੇ ਆਹ ਲੱਛਣ ਨੇ, ਆਹ ਲੱਛਣ ਨੇ ਇਹਦੇ ਦੇਖਣ 'ਚ ਇਸ ਤਰ੍ਹਾਂ ਦਾ ਹੋਇਆ ਇਸ ਤਰ੍ਹਾਂ ਦਾ, ਕੀ ਮਾੜਾ ਖਾਣ ਵਾਲਾ ਬੰਦਾ ਜਿਹੜਾ ਮਾੜੇ ਖਾਣੇ ਜਿਹੜਾ ਖਾਂਦਾ ਉਹਦੇ ਵੀ ਕੁਛ ਦੇਖ ਕੇ ਪਤਾ ਲੱਗ ਜਾਂਦਾ ਵੀ ਇਹ ਬੰਦਾ ਮਾੜਾ ਖਾ ਰਿਹਾ? ਬਿਲਕੁਲ ਬਿਲਕੁਲ, ਬਿਮਾਰ ਹੋਏਗਾ ਉਹਦੇ ਅੰਦਰ ਊਰਜਾ ਦਾ ਲੈਵਲ ਘੱਟ ਜਾਏਗਾ, ਉਹਦੀ ਸਾਰਾ ਸਕਿਨ ਦਾ ਲਸਟਰ ਹੈ ਉਹਦੀ ਚਮਕ ਚਿਹਰੇ ਦੀ ਖਤਮ ਹੋ ਜਾਏਗੀ, ਖੂਨ ਦਾ ਹੀਮੋਗਲੋਬਿਨ ਲਾਲੀ ਆ ਉਹਦੀ ਘੱਟ ਜਾਏਗੀ, ਉਹਦਾ ਸਰੀਰ ਜਿਹੜਾ ਉਹ ਕਮਜ਼ੋਰ ਹੋ ਜਾਏਗਾ, ਉਹ ਬਿਮਾਰੀਆਂ ਲੱਗਣ ਲੱਗ ਜਾਣਗੀਆਂ ਉਹਨੂੰ, ਜਲਦੀ ਜਲਦੀ ਬਿਮਾਰ ਹੋ ਗਿਆ, ਇਮਿਊਨਿਟੀ ਬਹੁਤ ਲੋਅ ਹੋ ਜਾਏਗੀ ਉਹਦੀ, ਤਾਂ ਉਹ ਸਾਰਾ ਕੁਛ ਹੀ ਆਏਗਾ, ਉਹ ਅੱਗੜ ਪਿਛੜ ਆਏਗਾ। ਸੋ ਇਹਦੇ 'ਚ
ਹੁਣ ਆਪਾਂ ਇਹ ਤਾਂ ਸਾਰੀ ਗੱਲ ਕਰ ਲਈ ਵੀ ਕਿਸ ਤਰ੍ਹਾਂ ਬੰਦਾ ਮਾੜਾ ਖਾਂਦਾ ਹੈ ਅਤੇ ਕੀ ਕਿੱਦਾਂ ਦੇ ਉਹਦੇ ਪ੍ਰਭਾਵ ਪੈਂਦੇ ਨੇ ਅਤੇ ਕਿੱਦਾਂ ਦਾ ਉਹ ਦੇਖਣ ਨੂੰ ਲੱਗਣ ਲੱਗ ਪੈਂਦਾ ਅਤੇ ਹੁਣ ਆਪਾਂ ਆਈਏ ਕੀ ਖਾਣਾ ਚਾਹੀਦਾ ਸਾਨੂੰ ਸੋ ਉਹਦੀ ਵੀ ਆਪਾਂ ਪ੍ਰਿੰਸੀਪਲ ਦੀ ਗੱਲ ਕਰੀਏ ਕਿਉਂਕਿ ਡਾਇਟ ਦੇ ਮਾਮਲੇ 'ਚ ਲੋਕ ਇੰਨੇ ਚੂਜ਼ੀ ਨੇ ਇੰਨੇ ਕੁ ਪਸੰਦ ਨਾ ਪਸੰਦ 'ਤੇ ਅਧਾਰਤ ਨੇ ਕਿ ਉਹ ਲੋਕ ਜਿਹੜੇ ਨੇ ਉਹ ਉਹੀ ਖਾਣਾ ਚਾਹੁੰਦੇ ਆ ਜਿਹਨੂੰ ਉਹ ਆਦੀ ਨੇ ਇਸ ਕਰਕੇ ਆਪਾਂ ਜੇ ਪ੍ਰਿੰਸੀਪਲ ਨੂੰ ਦੀ ਉਲੰਘਣਾ ਨਾ ਕਰੀਏ ਤਾਂ ਆਪਾਂ ਉਹ ਬੰਦੇ ਨੂੰ ਖੁੱਲ੍ਹੀ ਛੁੱਟੀ ਵੀ ਦੇ ਸਕਦੇ ਹਾਂ ਕਾਫੀ ਹੱਦ ਤੱਕ ਵੀ ਤੂੰ ਕੋਈ ਗੱਲ ਨਹੀਂ ਆਪਣੇ ਹਿਸਾਬ ਨਾਲ ਖਾ ਲੈ ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਤੂੰ ਸਾਡੇ ਹਿਸਾਬ ਨਾਲ ਖਾ ਲੇਕਿਨ ਆਹ ਪ੍ਰਿੰਸੀਪਲ ਆਹ ਅਸੂਲ ਦੀ ਉਹ ਖਿਲਾਫ ਵਰਜ਼ੀ ਨਾ ਕਰ ਉਹ ਅਸੂਲਾਂ ਦੇ ਵਿੱਚ ਆਪਾਂ ਉਹ ਅਸੂਲਾਂ ਦੀ ਗੱਲ ਕਰਦੇ ਹਾਂ ਮੈਂ ਕਹਿੰਦਾ ਉਹ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਜੇ ਬੰਦਾ ਆਪਣੇ ਹਿਸਾਬ ਨਾਲ ਡਾਇਟ ਢਾਲ ਲੂਗਾ ਤਾਂ ਕੋਈ ਇਤਰਾਜ਼ ਨਹੀਂ ਹੈ ਲੇਕਿਨ ਅਸੂਲ ਨਾ ਛੱਡਿਓ ਸੋ ਅਸੂਲ ਆਪਾਂ ਜਿਹੜੇ ਨੇ ਉਹੀ ਜਿਹੜੇ ਅਸੂਲ ਨੇ ਇੱਕ ਜੇ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਉਹਦਾ ਉਲਟਾ ਕਰਦੇ ਹਾਂ ਆਪਾਂ ਕਿ ਪ੍ਰੋਸੈਸਡ ਫੂਡ ਨਹੀਂ ਖਾਣਾ ਬਿਲਕੁਲ ਆਪਾਂ ਪ੍ਰੋਸੈਸਡ ਫੂਡ ਦੇ ਖਿਲਾਫ ਕਹਿ ਰਹੇ ਸੀਗੇ ਵੀ ਪ੍ਰੋਸੈਸਡ ਫੂਡ ਜਿਹੜੇ ਨੇ ਬਹੁਤ ਨੁਕਸਾਨ ਕਰਦੇ ਆ ਤਾਂ ਉਹਦਾ ਉਲਟ ਕੀ ਹੈ ਕਿ ਨੈਚੁਰਲ ਫੂਡ ਖਾਓ ਨੈਚੁਰਲ ਫੂਡ ਕਿਹੜੇ ਨੇ ਫਲ ਨੇ ਸਭ ਤੋਂ ਵਧੀਆ ਕਿੰਨੇ ਕੁਦਰਤ ਨੇ ਕਿਆ ਕਮਾਲ ਦੇ ਫਲ ਪੈਦਾ ਕੀਤੇ ਆ ਤੁਸੀਂ ਕਿੰਨੀ ਵਰਾਇਟੀ ਹੈ ਫਲਾਂ ਦੇ ਅੰਦਰ ਦੇਖੋ ਤੁਸੀਂ ਔਰ ਹਰ ਫਲ ਦਾ ਆਪਣਾ ਆਪਣਾ ਟੇਸਟ ਹੈ ਔਰ ਤੁਸੀਂ ਅੰਬ ਵੀ ਲੈ ਲਓ ਇਕੱਲੇ ਤਾਂ ਸਾਡੇ ਕੰਟਰੀ ਦੇ ਅੰਦਰ ਸੈਂਕੜੇ ਕਿਸਮ ਦੇ ਅੰਬ ਨੇ ਅੰਬ ਇਕੱਲੇ ਸੈਂਕੜੇ ਕਿਸਮ ਦੇ ਆ ਅੱਗੇ ਸੰਤਰੇ ਕਿੰਨੇ ਕਿਸਮ ਦੇ ਆ ਤਾਂ ਹਰ ਫਰੂਟ ਦੇ ਬੇਰ ਕਿੰਨੇ ਕਿਸਮ ਦੇ ਆ ਤਾਂ ਹਰ ਫਲ ਦੇ ਅੰਦਰ ਕਿੰਨੀ ਵਰਾਇਟੀ ਹੈ ਤਾਂ ਉਹ ਕੁਦਰਤ ਨੇ ਐਡੀ ਵੱਡੀ ਵਰਾਇਟੀ ਪੈਦਾ ਕੀਤੀ ਹੈ ਤਾਂ ਉਹ ਜੀਵ ਜੰਤੂਆਂ ਵਾਸਤੇ ਕੀਤੀ ਹੈ ਪੈਦਾ ਤਾਂ ਉਹ ਅਸੀਂ ਜਿਹੜੀ ਹੈ ਉਹਦੇ ਅੰਦਰ ਜਿਹੜੀ ਫਲਾਂ ਦੀ ਵਰਾਇਟੀ ਖਾਈਏ ਔਰ ਨੈਚੁਰਲ ਢੰਗ ਨਾਲ ਪਕਾ ਕੇ ਖਾਈਏ ਪਕਾਉਣ ਦੇ ਢੰਗ ਵੀ ਸਾਡੇ ਬਹੁਤ ਗਲਤ ਨੇ ਅਸੀਂ ਕੈਮੀਕਲ ਪਾ ਪਾ ਕੇ ਪਕਾ ਰਹੇ ਹਾਂ ਭਾਂਡੇ ਵੀ ਜਿਹੜੇ ਹਾਂ ਬਰਤਨਾਂ 'ਤੇ ਵੀ ਆਉਂਦੇ ਆਪਾਂ ਤਾਂ ਉਹਦੀ ਜਿਹੜੀ ਫਲ ਖਾਣੇ ਅਸੀਂ ਉਹ ਇੱਕ ਫਲ ਇੱਕ ਹੋ ਗਿਆ ਕੁਦਰਤੀ ਭੋਜਨ ਸਬਜ਼ੀਆਂ ਹੋ ਗਿਆ ਦੂਜਾ ਕੁਦਰਤੀ ਭੋਜਨ ਸਬਜ਼ੀਆਂ ਨੂੰ ਕਿੱਦਾਂ ਖਾ ਸਕਦੇ ਹਾਂ ਆਪਾਂ ਫਲ ਤਾਂ ਕੱਚੇ ਹੀ ਖਾਣੇ ਹੁੰਦੇ ਕਿ ਮਿੱਠੇ ਹੁੰਦੇ ਉਹ ਜਿਹੜਾ ਮਿੱਠਾ ਉਹ ਫਲ ਹੈ ਜਿਹੜਾ ਕੱਚਾ ਖਾਣਾ ਉਹ ਸਲਾਦ ਹੈ ਫਰਕ ਇੰਨਾ ਹੀ ਹੈ ਬਸ ਤਾਂ ਕੱਚਾ ਜਿਹੜਾ ਖਾਣਾ ਉਹਦੇ ਅੰਦਰ ਆਪਾਂ ਪੱਤੇ ਵੀ ਕੱਚੇ ਖਾ ਸਕਦੇ ਹਾਂ ਕੱਚਾ ਖੀਰਾ ਖਾ ਸਕਦੇ ਹਾਂ ਮੂਲੀ ਖਾ ਸਕਦੇ ਹਾਂ ਗਾਜਰ ਖਾ ਸਕਦੇ ਹਾਂ ਸ਼ਲਗਮ ਖਾ ਸਕਦੇ ਹਾਂ ਪਾਲਕ ਦੇ ਪੱਤੇ ਖਾ ਸਕਦੇ ਹਾਂ ਟਮਾਟਰ ਖਾ ਸਕਦੇ ਹਾਂ ਤਾਂ ਕਿੰਨੇ ਹੀ ਚੀਜ਼ਾਂ ਜਿਹੜੀਆਂ ਸਿੱਖ ਕੇ ਸਾਡੇ ਸਵਾਦ ਦੇ ਹਿਸਾਬ ਨਾਲ ਬਹੁਤ ਅੱਛੀਆਂ ਬਣੀਆਂ ਹੋਈਆਂ ਨੇ ਜਿਹੜੀਆਂ ਕਿ ਅਸੀਂ ਐਜ਼ ਸਲਾਦ ਦੇ ਤੌਰ 'ਤੇ ਖਾ ਸਕਦੇ ਹਾਂ ਨੰਬਰ 2 'ਤੇ ਚਟਨੀ ਦੇ ਤੌਰ 'ਤੇ ਖਾ ਸਕਦੇ ਹਾਂ ਨੰਬਰ 3 'ਤੇ ਉਹਨੂੰ ਜੂਸ ਦੇ ਤੌਰ 'ਤੇ ਪੀ ਸਕਦੇ ਹਾਂ ਨੰਬਰ 4 'ਤੇ ਉਹਨੂੰ ਸੂਪ ਦੇ ਤੌਰ 'ਤੇ ਪੀ ਸਕਦੇ ਹਾਂ ਨੰਬਰ 5 'ਤੇ ਉਹਨੂੰ ਅਸੀਂ ਪਕਾ ਕੇ ਖਾ ਸਕਦੇ ਹਾਂ ਨੰਬਰ 6 'ਤੇ ਉਹਨੂੰ ਰੋਟੀ 'ਚ ਪਾ ਸਕਦੇ ਹਾਂ ਪੱਤਿਆਂ ਨੂੰ ਬਹੁਤ ਸਾਰੀ ਰੋਟੀ ਹੈ ਜੀ ਅਸੀਂ ਸੱਤਵੇਂ ਰੋਟੀ ਕਹਿੰਦੇ ਹਾਂ ਵੀ ਸੱਤਵੇਂ ਰੋਟੀ ਖਾਓ ਪਲੇਨ ਰੋਟੀ ਖਾਣ ਦੀ ਬਜਾਏ ਮਿੱਸੀ ਰੋਟੀ ਟਾਈਪ ਖਾਓ ਕਿ ਉਹ 'ਚ ਪੱਤੇ ਗੁੰਨ ਲਓ ਜਾਂ ਕੋਈ ਚੀਜ਼ ਕੱਦੂਕਸ ਕਰਕੇ ਜਿਵੇਂ ਮੂਲੀ ਦੀ ਰੋਟੀ ਬਣਾਉਂਦੇ ਆਪਾਂ ਮੂਲੀ ਕੱਦੂਕਸ ਕਰਕੇ ਪਾ ਲੈਂਦੇ ਹਾਂ ਆਪਾਂ ਮੂਲੀ ਦੀ ਇਕੱਲੀ ਜਾਣਦੇ ਹਾਂ ਲੇਕਿਨ ਤੁਸੀਂ ਗਾਜਰਾਂ ਦੀ ਰੋਟੀ ਬਣਾ ਕੇ ਦੇਖਿਓ ਉਹ ਵੀ ਵਧੀਆ ਬਣੇਗੀ ਤੁਸੀਂ ਕੱਦੂਕਸ ਕਰਕੇ ਕੱਦੂ ਪਾ ਲਓ ਘੀਆ ਦੀ ਰੋਟੀ ਬਣਾ ਕੇ ਦੇਖਿਓ ਉਹ ਵੀ ਵਧੀਆ ਬਣਦੀ ਹੈ ਤੁਸੀਂ ਖੀਰੇ ਨੂੰ ਕੱਦੂਕਸ ਕਰਕੇ ਪਾ ਲਓ ਉਹ ਵੀ ਵਧੀਆ ਬਣੇਗੀ ਤੁਸੀਂ ਕੱਚਾ ਪਪੀਤਾ ਕੱਦੂਕਸ ਕਰਕੇ ਉਹਦਾ ਪਰੌਂਠਾ ਬਣਾ ਕੇ ਦੇਖਿਓ ਉਹ ਵੀ ਬਹੁਤ ਵਧੀਆ ਬਣੇਗਾ ਚੁਕੰਦਰ ਦੀ ਰੋਟੀ ਬਹੁਤ ਅੱਛੀ ਬਣਦੀ ਹੈ ਤਾਂ ਉਹ ਕਿਤੇ ਨਾ ਕਿਤੇ ਸਾਨੂੰ ਇਹ ਤਜਰਬਾ ਕਰਨਾ ਚਾਹੀਦਾ ਕਿ ਅਸੀਂ ਉਹਨੂੰ ਸੱਤਵੇਂ ਰੋਟੀ ਕਹਿੰਦੇ ਹਾਂ ਕਿ ਸਬਜ਼ੀ ਅਤੇ ਆਟੇ ਦਾ ਮਿਸ਼ਰਣ ਕਰਕੇ ਰੋਟੀ ਬਣਾਵਾਂਗੇ ਤਾਂ ਇੰਨੀ ਵਧੀਆ ਰੋਟੀ ਬਣਦੀ ਹੈ ਟੇਸਟ ਵਾਈਜ਼ ਵੀ ਬਹੁਤ ਵਧੀਆ ਬਣਦੀ ਹੈ ਔਰ ਉਲਟਾ ਜ਼ਿਆਦਾ ਖਾਈ ਜਾਂਦੀ ਹੈ ਭੁੱਖ ਵੀ ਚਮਕਾਉਂਦੀ ਆ ਤਾਂ ਉਹ ਇੱਕ ਇੱਦਾਂ ਅਸੀਂ ਸਬਜ਼ੀਆਂ ਦਾ ਜ਼ਿਆਦਾ ਇਸਤੇਮਾਲ ਹੈ ਉਹ ਭਾਂਤ ਭਾਂਤ ਦੀਆਂ ਸਬਜ਼ੀਆਂ ਦਾ ਇਸਤੇਮਾਲ ਕਰ ਸਕਦੇ ਹਾਂ ਅਤੇ ਅਸੀਂ ਨਟਸ ਖਾ ਸਕਦੇ ਹਾਂ ਜਿਹਨੂੰ ਆਪਾਂ ਡਰਾਈ ਫਰੂਟ ਕਹਿੰਦੇ ਹਾਂ ਸਾਡੇ ਕੋਲ ਕਿੰਨੇ ਕੁਦਰਤ ਨੇ ਡਰਾਈ ਫਰੂਟਸ ਦਿੱਤੇ ਹੈ ਬਦਾਮ ਹੈ ਮੂੰਗਫਲੀ ਹੈ ਅਖਰੋਟ ਹੈ ਕਿਸ਼ਮਿਸ਼ ਹੈ ਖਜੂਰਾਂ ਨੇ ਅੰਜੀਰ ਹੈ ਕਿੰਨੇ ਹੀ ਡਰਾਈ ਫਰੂਟਸ ਨੇ ਜਿਹੜੇ ਸਾਡੇ ਕੋਲ ਕਮਾਲ ਦੀ ਚੀਜ਼ ਨੇ ਜਿਹੜੇ ਬਣੇ ਹੋਏ ਉਹ ਡਰਾਈ ਫਰੂਟ ਖਾ ਸਕਦੇ ਹਾਂ ਫਿਰ ਅਸੀਂ ਦਾਲਾਂ ਨੂੰ ਸਪਰਾਊਟ ਕਰਕੇ ਖਾ ਸਕਦੇ ਹਾਂ ਪੁੰਗਰੀਆਂ ਦਾਲਾਂ ਉਹ ਕਮਾਲ ਦੀ ਮੂੰਗੀ ਤੁਸੀਂ ਪੁੰਗਰਾ ਕੇ ਖਾਓ ਇੰਨੀ ਟੇਸਟੀ ਹੁੰਦੀ ਆ ਉਹ ਪੁੰਗਰੀ ਵੀ ਖਾਓ ਤਾਂ ਉਹ ਬਹੁਤ ਹੀ ਕੁਦਰਤੀ ਹੈ ਮੂੰਗੀ ਹੈ ਮਸਰ ਹੈ ਤੁਹਾਡਾ ਮਸਰ ਵੀ ਉਹ ਪੁੰਗਰਨ ਦਾ ਬਸ ਸਿੱਧਾ ਜਿਹਾ ਤਰੀਕਾ ਹੁੰਦਾ ਬਸ ਰਾਤ ਨੂੰ ਭਿਉਂ ਕੇ ਰੱਖ ਦਿਉ 8 ਘੰਟੇ ਭਿਉਂ ਦਿਉ ਉਹਨੂੰ ਉਸ ਤੋਂ ਬਾਅਦ ਉਹਨੂੰ ਬਾਹਰ ਕੱਢ ਕੇ ਅਤੇ ਉਹਨੂੰ ਰੱਖ ਦਿਉ ਇੱਕ ਤਾਂ ਸਪਰਾਊਟ ਮੇਕਰ ਆਉਂਦਾ ਸਪਰਾਊਟ ਮੇਕਰ ਡੱਬਾ ਜਿਹਾ ਹੁੰਦਾ ਉਹਦੇ 'ਚ ਪਾ ਕੇ ਰੱਖ ਦਈਦਾ ਉਹਨੂੰ ਪਾਣੀ 'ਚੋਂ ਕੱਢ ਕੇ ਬਸ ਉਹ ਅਗਲੇ ਦਿਨ ਪੁੰਗਰ ਜਾਂਦੀ ਹੈ ਜਿਹੜੀ ਮੂੰਗੀ ਤਾਂ ਅਗਲੇ ਦਿਨ ਹੀ ਪੁੰਗਰ ਜਾਂਦੀ ਹੈ ਜੇ ਤੁਸੀਂ ਚਨੇ ਪੁੰਗਰਾਉਣੇ ਤਾਂ ਥੋੜ੍ਹਾ ਇੱਕ ਦਿਨ ਹੋਰ ਲੈਂਦੇ ਹੋ ਉਦੋਂ 2 ਦਿਨ ਲੈਂਦੇ ਆ ਅਤੇ ਉਹਦੀ ਪ੍ਰੋਟੀਨ ਵੈਲਿਊ ਵੱਧ ਜਾਂਦੀ ਹੈ ਪ੍ਰੋਟੀਨ ਵੈਲਿਊ ਤਾਂ ਜਿਹੜੀ ਹੈ ਉਹਦੀ ਪ੍ਰੋਟੀਨ ਵੈਲਿਊ ਦੇ ਅੰਦਰ ਉਹਦੀ ਡਾਈਜੈਸਟੀਬਿਲਟੀ ਵੱਧ ਜਾਂਦੀ ਹੈ ਯਾਨੀ ਕਿ ਉਹ ਹਜ਼ਮ ਹੋਣ ਦੀ ਸਮਰੱਥਾ 'ਚ ਆ ਜਾਂਦੇ ਆ ਅੱਛਾ ਤੁਸੀਂ ਕੱਚੇ ਖਾ ਨਹੀਂ ਸਕਦੇ ਨਾ ਦਾਲ ਕਿਵੇਂ ਖਾਓਗੇ ਸੁੱਕੀ ਜੇ ਤੁਸੀਂ ਭਿਉਂਤਾ ਅਤੇ ਉਹ ਪੁੰਗਰ ਗਏ ਤਾਂ ਕੱਚੇ ਖਾਏ ਜਾ ਸਕਦੇ ਆ ਅਤੇ ਉਹ ਹਜ਼ਮ ਹੋ ਜਾਣਗੇ ਬੜੇ ਆਸਾਨੀ ਨਾਲ ਹਜ਼ਮ ਹੋ ਜਾਂਦੇ ਆ ਤਾਂ ਉਹ ਜਿਹੜੇ ਸਪਰਾਊਟਸ ਨੇ ਬੜੇ ਕਮਾਲ ਦਾ ਫਰੂਟ ਨੇ ਇਹ ਸਪਰਾਊਟ ਕਰਕੇ ਖਾਓ ਤਾਂ ਕਿੰਨੇ ਫਿਰ ਉਸ ਤੋਂ ਬਾਅਦ ਆ ਗਿਆ ਤੁਹਾਡਾ ਰੋਟੀ ਬਣਾ ਕੇ ਖਾਓ ਪੂੜਾ ਬਣਾ ਕੇ ਖਾਓ ਇੱਕ ਆਪੇ ਹੁੰਦਾ ਆਪੇ ਸਾਨੂੰ ਪਕੌੜੇ ਖਾਣ ਦੀ ਬੜੀ ਆਦਤ ਹੈ ਉਹ ਪਕੌੜੇ ਖਾਣ ਵਾਲਿਆਂ ਨੂੰ ਮੈਂ ਦਰਸ਼ਕਾਂ ਨੂੰ ਕਹਿਣਾ ਚਾਹਾਂਗਾ ਕਿ ਆਪੇ ਇੱਕ ਆਪੇ ਤਵਾ ਮਾਉਂਦਾ
ਅੱਪੇ ਹੁੰਦੇ ਆ ਉਹਦੇ ਤਵੇ ਦੇ ਅੰਦਰ ਟੋਏ ਜਿਹੇ ਬਣੇ ਹੁੰਦੇ ਇਡਲੀ ਜਿਵੇਂ ਇਡਲੀ ਦਾ ਸੰਚਾ ਹੁੰਦਾ ਨਾ ਇੱਦਾਂ ਹੀ ਉਹ ਅੱਪੇ ਤਵਾ ਹੁੰਦਾ ਉਹਦੇ ਅੰਦਰ ਪਕੌੜਿਆਂ ਦਾ ਮਸਾਲਾ ਬਣਾ ਕੇ ਜਿਵੇਂ ਵੀ ਪਕੌੜਿਆਂ ਦਾ ਮਸਾਲਾ ਬਣਾਉਣਾ ਚਾਹੁੰਦੇ ਤੁਸੀਂ ਉਹਨੂੰ ਉਹਦੇ 'ਚ ਉਹਦੇ 'ਚ ਟੋਇਆਂ 'ਚ ਤਵਾ ਗਰਮ ਕਰੋ ਮਾੜਾ ਜਿਹਾ ਤੇਲ ਲਾਓ ਉਹਦੇ ਅੰਦਰ ਸਰ੍ਹੋਂ ਦਾ ਅਤੇ ਉਹਦੇ 'ਚ ਉੱਦਾਂ ਪਾ ਦਿਉ ਅਤੇ ਉਹਨੂੰ ਉੱਦਾਂ ਹੀ ਫਿਰ ਪਲਟ ਕੇ ਉਹਦਾ ਉਹ ਪਕੌੜਿਆਂ ਦਾ ਵਰਗੇ ਬਿਨਾਂ ਫਰਾਈ ਕੀਤੇ ਵੀ ਪਕੌੜਿਆਂ ਵਰਗਾ ਸਵਾਦ ਆਉਂਦਾ ਜਿਵੇਂ ਸਿਮਲੀ ਦਹੀਂ ਭੱਲੇ ਬਣਾਏ ਜਾ ਸਕਦੇ ਤਵੇ ਦੇ ਉੱਪਰ ਤਾਂ ਇਹ ਕੁਛ ਭੋਜਨ ਨੇ ਜਿਹੜੇ ਅਸੀਂ ਬਹੁਤ ਦਿਨ ਦਰ ਬਹੁਤ ਵਰਾਇਟੀ ਇਡਲੀ ਬਣ ਜਾਂਦੀ ਹੈ ਉਹਦਾ ਦਾ ਮਿਲਟਸ ਜਿਹੜੇ ਨੇ ਉਹ ਮਿਲਟਸ ਜਿਹੜੇ ਨੇ ਇਹਨੂੰ ਇਹਨਾਂ ਦਾ ਇਹਨਾਂ ਨੂੰ ਚੌਲਾਂ ਦੇ ਤੌਰ 'ਤੇ ਖਾਓ ਚੌਲ ਬਣਾਓ ਪਲੇਨ ਚੌਲ ਬਣਾਓ ਪਲਾਓ ਬਣਾਓ ਖਿਚੜੀ ਬਣਾਓ ਤੁਹਾਡਾ ਪਲੇਨ ਬਣਾ ਕੇ ਕਿਸੇ ਸਬਜ਼ੀ ਦਾਲ ਨਾਲ ਖਾਓ ਤਾਂ ਕਿੰਨਾ ਇਹਦਾ ਰੋਟੀ ਵਾਂਗੂ ਬਣ ਜਾਂਦੇ ਸਾਰੇ ਮਿਲਟਸ ਜਿਹੜੇ ਰੋਟੀ ਵਾਂਗੂ ਬਣ ਜਾਂਦੇ ਆ ਆਟਾ ਫੌਰੀ ਮਿਕਸੀ 'ਚ ਫੌਰੀ ਵੀ ਬਣਾਇਆ ਜਾਂਦਾ ਜਾਂ ਆਟਾ ਬਣਿਆ ਵੀ ਮਿਲਦਾ ਤੁਸੀਂ ਫਿਰ ਉਹਦਾ ਪੂੜਾ ਬਣ ਸਕਦਾ ਰੋਟੀ ਬਣ ਸਕਦੀ ਹੈ ਡੋਸਾ ਬਣ ਜਾਂਦਾ ਇਡਲੀ ਬਣ ਜਾਂਦੀ ਹੈ ਤਾਂ ਕਿੰਨਾ ਕੁਛ ਜਿਹੜਾ ਉਹ ਅਸੀਂ ਹੈਲਦੀ ਖਾਣੇ ਖਾ ਸਕਦੇ ਹਾਂ ਸਰ ਉਹ ਹਿਊਜ ਵਰਾਇਟੀ ਹੈ ਸਾਡੇ ਕੋਲ ਹੈਲਦੀ ਖਾਣਿਆਂ ਦੀ ਬਸ ਅਸੀਂ ਕੀ ਕਰਦੇ ਹਾਂ ਕਿ ਅਸੀਂ ਇੱਕ ਬਿਨਾਂ ਸੋਚੇ ਸਮਝੇ ਉਹਨੂੰ ਕੁਐਸਚਨ ਨਹੀਂ ਕਰਦੇ ਜੋ ਸਾਨੂੰ ਇੰਡਸਟਰੀ ਦੇ ਦਿੰਦੀ ਹੈ ਜੋ ਸਾਨੂੰ TV ਦੇ ਦਿੰਦਾ ਜਾਂ ਜੋ ਸਾਨੂੰ ਈਜ਼ੀਲੀ ਉਪਲਬਧ ਹੈ ਮਾਰਕੀਟ ਦੇ ਅੰਦਰ ਉਹ ਅਸੀਂ ਬਣਾਉਂਦੇ ਹਾਂ ਜੇ ਅਸੀਂ ਮੰਗ ਰੱਖਾਂਗੇ ਕੱਲ੍ਹ ਨੂੰ ਜਾ ਕੇ ਰੈਸਟੋਰੈਂਟਾਂ ਕੋਲ ਜਾਂ ਰੇਹੜੀਆਂ ਵਾਲਿਆਂ ਕੋਲ ਭਾਈ ਤੁਸੀਂ ਆਹ ਚੀਜ਼ ਦੇ ਤਾਂ ਉਹ ਵੀ ਦੇ ਦੇਣਗੇ ਉਹ ਜ਼ਰੂਰ ਥੋੜ੍ਹਾ ਗੋਲਗੱਪੇ ਖਾਣੇ ਆਪਾਂ ਨੇ ਜ਼ਰੂਰ ਥੋੜ੍ਹਾ ਸਮੋਸੇ ਹੀ ਖਾਣੇ ਆ ਉਹ ਤੁਹਾਨੂੰ ਉੱਦਾਂ ਦੀ ਚੀਜ਼ਾਂ ਬਣਾ ਕੇ ਦੇ ਦੇਣਗੇ ਸਮੋਸੇ ਦੇ ਆਪੇ ਖਾਓ ਆਪੇ ਜ਼ਿਆਦਾ ਹੈਲਦੀ ਨੇ ਤਾਂ ਇਸ ਕਰਕੇ ਜਿਹੜੇ ਸਿਹਤਮੰਦ ਭੋਜਨ ਨੇ ਉਹ ਬੜੇ ਕਮਾਲ ਦੇ ਭੋਜਨ ਨੇ ਟੇਸਟ ਵਾਈਜ਼ ਵੀ ਬਹੁਤ ਅੱਛੇ ਨੇ ਔਰ ਖਾਣੇ ਵੀ ਸੌਖੇ ਨੇ ਬਣਾਉਣੇ ਵੀ ਸੌਖੇ ਹੈ ਸਿਰਫ ਆਪਣਾ ਭੋਜਨ ਕਲਚਰ ਥੋੜ੍ਹਾ ਜਿਹਾ ਕੁਐਸਚਨ ਕਰਨ ਦੀ ਲੋੜ ਹੈ ਕਿ ਮੇਰਾ ਜਿਹੜਾ ਭੋਜਨ ਕਲਚਰ ਹੈ ਭੋਜਨ ਸੱਭਿਆਚਾਰ ਜਿਹੜਾ ਮੈਂ ਖਾ ਰਿਹਾ ਕੀ ਉਹ ਮੈਨੂੰ ਬਿਮਾਰ ਤਾਂ ਨਹੀਂ ਕਰ ਰਿਹਾ ਤਾਂ ਆਪਾਂ ਪਾਵਾਂਗੇ ਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਫਲ ਚਾਹ ਹੈ ਜਿਵੇਂ ਦੁੱਧ ਵਾਲੀ ਚਾਹ ਹੈ ਉਹ ਦੁੱਧ ਵਾਲੀ ਚਾਹ ਜਿਹੜੀ ਬਹੁਤ ਹੀ ਖਤਰਨਾਕ ਵਰਤਾਰਾ ਸਾਡੇ ਸੱਭਿਆਚਾਰ 'ਚ ਆ ਗਿਆ ਹੋਇਆ ਦੁੱਧ ਵਾਲੀ ਚਾਹ ਦੁੱਧ ਵਾਲੀ ਚਾਹ ਦੇ ਅੰਦਰ ਜਦੋਂ ਅਸੀਂ ਦੁੱਧ ਦਾ ਪ੍ਰੋਟੀਨ ਜਿਹੜਾ ਜਿਹਨੂੰ ਕੇਸਿਨ ਕਹਿੰਦੇ ਹਾਂ ਅਤੇ ਚਾਹ ਦੀ ਕੈਫੀਨ ਇਹ ਦੋਨੋਂ ਮਿਲ ਕੇ ਐਡਾ ਖਤਰਨਾਕ ਮੋਲੀਕੂਲ ਬਣਦਾ ਹੈ ਇੰਨਾ ਟੌਕਸਿਕ ਹੈ ਇੰਨਾ ਪੋਇਜ਼ਨਸ ਹੈ ਕਿ ਕੋਈ ਬੰਦਾ ਸਿਹਤਮੰਦ ਰਹਿ ਨਹੀਂ ਸਕਦਾ ਦੁੱਧ ਦੀ ਚਾਹ ਵਾਲਾ ਉਹਦਾ ਪੇਟ ਖਰਾਬ ਹੋਏਗਾ ਉਹਨੂੰ ਗੈਸ ਬਣੇਗੀ ਉਹਨੂੰ 50 ਕਿਸਮ ਦੀਆਂ ਹੋਰ ਸਮੱਸਿਆਵਾਂ ਆਉਣਗੀਆਂ ਸੋ ਇਸ ਕਰਕੇ ਚਾਹ ਪੀਣੀ ਹੈ ਤਾਂ ਪੀਓ ਜੀ ਸਦਕੇ ਪੀਓ ਚਾਹ ਕੋਈ ਗੱਲ ਨਹੀਂ ਚਾਹ ਦੀ ਬਹੁਤ ਲੋਕਾਂ ਨੂੰ ਆਦਤ ਪਈ ਹੁੰਦੀ ਹੈ ਤੁਹਾਨੂੰ ਕਾਲੀ ਪੀ ਲਓ ਬਲੈਕ ਟੀ ਪੀ ਲਓ ਗ੍ਰੀਨ ਟੀ ਪੀ ਲਓ ਬਲੈਕ ਕਾਫੀ ਪੀ ਲਓ ਯਾਨੀ ਜਿਹੜੀ ਆ ਚਾਹ ਪੱਤੀ ਹੈ ਇਹ ਸਿਰਫ ਉਬਾਲ ਕੇ ਮਿੱਠਾ ਪਾ ਕੇ ਅਤੇ ਇਹ ਹਾਂ ਬੜੇ ਆਰਾਮ ਨਾਲ ਨਿੰਬੂ ਪਾ ਕੇ ਪੀਓ ਬਹੁਤ ਸਵਾਦ ਲੱਗਦੀ ਹੈ ਬਹੁਤ ਸਵਾਦ ਲੱਗਦੀ ਹੈ ਜੇ ਬਹੁਤ ਹੀ ਦੁੱਧ ਪਾਉਣ ਦੇ ਹੱਥ ਬਣ ਚੁੱਕੀ ਤਾਂ ਫਿਰ ਕਾਜੂ ਬਦਾਮ ਦਾ ਦੁੱਧ ਬਣਾ ਲਓ ਅਸੀਂ ਕਹਿੰਦੇ ਕਾਜੂ ਬਦਾਮ ਦਾ ਦੁੱਧ ਬਣਾ ਕੇ ਸਵੇਰੇ ਰੱਖ ਲਓ ਇੱਕ ਵਾਰੀ ਗਲਾਸ ਚਾਹ ਦਾ ਕੱਪ ਬਣਾਓ ਅਤੇ ਉਹਦੇ 3-4 ਚਮਚੇ ਉੱਪਰ ਪਾਓ ਸੇਮ ਟੇਸਟ ਆਏਗਾ ਸੇਮ ਤੁਹਾਨੂੰ ਉਹ ਆਏਗਾ ਉਹਦਾ ਰੰਗ ਬਣ ਜਾਏਗਾ ਸੋ ਪੀਓ ਉਹ ਡੇਅਰੀ ਵਾਲਾ ਦੁੱਧ ਜਿਹੜਾ ਇਹ ਅਸੀਂ ਮਨਾ ਕਰਦੇ ਹਾਂ ਉਹਦੇ ਅਨੇਕਾਂ ਕਾਰਨ ਨੇ ਇੱਕ ਤਾਂ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਕਿ ਜਿਹੜਾ ਸਾਡੇ ਵਾਤਾਵਰਨ ਦੇ ਅੰਦਰ ਜ਼ਹਿਰ ਆ ਚੁੱਕੇ ਹੈ ਉਹ ਸਾਡੀ ਬਿਮਾਰੀਆਂ ਦੀ ਗੰਨ ਨੂੰ ਲੋਡ ਕਰ ਰਹੇ ਹੈ ਅਤੇ ਜਿਹੜੇ ਸਾਡੇ ਪ੍ਰੋਟੀਨ ਨੇ ਐਨੀਮਲ ਪ੍ਰੋਟੀਨ ਨੇ ਜਾਨਵਰਾਂ ਤੋਂ ਆਏ ਹੋਏ ਪ੍ਰੋਟੀਨ ਨੇ ਉਹਦਾ ਟ੍ਰਿਗਰ ਦਬਾ ਰਹੇ ਹੈ ਇਹ ਪ੍ਰੂਵ ਹੋ ਗਈ ਹੋਈ ਗੱਲ ਮੂਮੈਂਟ ਤੁਸੀਂ ਉਸ ਐਨੀਮਲ ਫੂਡ ਨੂੰ ਮਾਈਨਸ ਕਰੋ ਤੁਹਾਡੀਆਂ ਬਿਮਾਰੀਆਂ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ ਉਹ ਕਿਉਂ ਹੋ ਰਹੀਆਂ ਨੇ ਇਹ ਆਰਗੂਮੈਂਟ ਬਿਲਕੁਲ ਵੈਲਿਡ ਆਰਗੂਮੈਂਟ ਹੈ ਕਿ ਪੁਰਾਤਨ ਮਨੁੱਖ ਵੀ ਦੁੱਧ ਪੀਂਦਾ ਸੀਗਾ ਉਹਦਾ ਬਿਮਾਰ ਨਹੀਂ ਸੀ ਹੁੰਦਾ ਪਰ ਉਦੋਂ ਤਾਂ ਹਵਾ 'ਚ ਜ਼ਹਿਰ ਨਹੀਂ ਸੀਗਾ ਉਦੋਂ ਪਾਣੀ 'ਚ ਜ਼ਹਿਰ ਨਹੀਂ ਸੀਗਾ ਭੋਜਨ 'ਚ ਜ਼ਹਿਰ ਨਹੀਂ ਸੀਗਾ ਹੁਣ ਸਾਡੇ ਸਰੀਰਾਂ 'ਚ ਇੰਨਾ ਜ਼ਹਿਰ ਨੇ ਕਿ ਉਹੀ ਚੀਜ਼ ਜਿਹੜੀ ਪਹਿਲਾਂ ਸਾਨੂੰ ਖਰਾਬ ਨਹੀਂ ਸੀ ਕਰ ਰਹੀ ਉਹ ਜਿਹੜਾ ਦੁੱਧ ਪੀ ਰਿਹਾ ਸੀ ਉਹ ਵਿਧ 'ਚ ਵੀ ਜ਼ਹਿਰ ਨੇ ਤਾਂ ਹੁਣ ਨਾ ਤਾਂ ਉਹ ਦੁੱਧ ਹੈ ਨਾ ਉਹ ਸਰੀਰ ਨੇ ਇਸ ਕਰਕੇ ਅੱਜ ਦੇ ਯੁੱਗ ਦੇ ਅੰਦਰ ਜਦੋਂ ਕਿ ਹਵਾ ਦੇ ਅੰਦਰ ਵੀ ਜ਼ਹਿਰ ਨੇ ਪਾਣੀ 'ਚ ਵੀ ਜ਼ਹਿਰ ਨੇ ਭੋਜਨ 'ਚ ਵੀ ਜ਼ਹਿਰ ਨੇ ਔਰ ਦੁੱਧ ਵੀ ਅੱਛਾ ਨਹੀਂ ਹੈ ਤਾਂ ਦੁੱਧ ਪੀਣ ਦਾ ਵਰਤਾਰਾ ਕੋਈ ਬਹੁਤ ਅੱਛਾ ਵਰਤਾਰਾ ਨਹੀਂ ਹੈ ਦੁੱਧ ਨੂੰ ਬੰਦ ਕਰ ਦਿਓ ਪੀਣਾ ਦੁੱਧ ਦੀ ਸ਼ਕਲ 'ਚ ਵੀ ਨਾ ਪੀਓ ਜੇ ਬਹੁਤ ਸਿਹਤਮੰਦ ਬੰਦਾ ਤਾਂ ਹਾਲਾਂਕਿ ਦਹੀਂ ਲੱਸੀ ਥੋੜ੍ਹੀ ਬਹੁਤੀ ਫਿਰ ਵੀ ਟੋਲਰੇਬਲ ਹੈ ਲੇਕਿਨ ਕੋਸ਼ਿਸ਼ ਇਹੀ ਕਰਨੀ ਚਾਹੀਦੀ ਕਿ ਐਨੀਮਲ ਪ੍ਰੋਟੀਨ ਮਾਈਨਸ ਕਰ ਦਈਏ ਆਪਾਂ ਐਨੀਮਲ ਪ੍ਰੋਟੀਨ ਮਾਈਨਸ ਕਰਨ ਨਾਲ ਦੀ ਨਾਲ ਸਾਡੀ ਸਿਹਤ ਜਿਹੜੀ ਹੈ ਉਹ ਵਧੀਆ ਬਣਨੀ ਸ਼ੁਰੂ ਹੋ ਜਾਂਦੀ ਹੈ ਤਾਂ ਐਨੀਮਲ ਪ੍ਰੋਟੀਨ ਦਾ ਵਰਤਾਰਾ ਜਿਹੜਾ ਉਹ ਚਾਹੇ ਦੁੱਧ ਨੇ ਚਾਹੇ ਅੰਡਾ ਚਾਹੇ ਮੀਟ ਹੈ ਉਹ ਮਾਈਨਸ ਕਰ ਦਈਏ ਤਾਂ ਕਿਉਂਕਿ ਸਰੀਰ ਨੂੰ ਉਹਦੀ ਕੋਈ ਲੋੜ ਨਹੀਂ ਹੈ ਸਰੀਰ ਪਲਾਂਟ ਫੂਡ ਦੇ ਬਹੁਤ ਵਧੀਆ ਖੁਸ਼ ਰਹਿੰਦਾ ਬਹੁਤ ਹਲਕਾ ਫੁਲਕਾ ਰਹਿੰਦਾ ਕੋਈ ਉਹਨੂੰ ਲੋੜ ਨਹੀਂ ਹੈ ਜਿੰਨਾ ਮਰਜ਼ੀ ਬੰਦਾ ਜਿੰਮ ਜਾਂਦਾ ਹੋਵੇ ਜਿੰਨਾ ਮਰਜ਼ੀ ਬੰਦਾ ਪਹਿਲਵਾਨੀ ਕਰਦਾ ਹੋਵੇ ਕੋਈ ਜ਼ਰੂਰਤ ਨਹੀਂ ਪੈਂਦੀ ਉਹਨੂੰ ਸਰ ਇੱਕ ਚੀਜ਼ ਤੁਸੀਂ ਦੱਸੀਏ ਕਿ ਕਾਜੂ ਬਦਾਮ ਦਾ ਦੁੱਧ ਇਹ ਕਿਸ ਤਰ੍ਹਾਂ ਬਣਦਾ ਜੀ ਉਹ ਬੜਾ ਸੌਖਾ ਹੈ ਕਾਜੂ ਨੂੰ ਭਿਉਂ ਲਓ ਕਾਜੂ ਬਹੁਤ ਲੰਬਾ ਸਮਾਂ ਭਿਉਂ ਨਹੀਂ ਜਾਂਦਾ 2-3 ਘੰਟੇ ਭਿਉਂ ਬਹੁਤ ਹੁੰਦੇ ਹੈ ਬਦਾਮ ਨੂੰ 7-8 ਘੰਟੇ ਭਿਉਂ ਲਓ ਬਦਾਮ ਨੂੰ ਛਿੱਲ ਲਓ 10-15 ਬਦਾਮ 10-15 ਕਾਜੂ ਉਹ ਜਿਹੜੇ ਨੇ ਉਹਨੂੰ ਮਿਕਸੀ 'ਚ ਦਿਓ ਗੇੜਾ ਗਲਾਸ ਦੁੱਧ 'ਚ ਪਾਣੀ ਪਾ ਕੇ ਉਹ ਤੁਹਾਡਾ ਦੁੱਧ ਬਣ ਗਿਆ ਇੱਕ ਗਲਾਸ ਉਹਦੇ 'ਚ ਪਾ ਕੇ ਹਾਂ ਇੱਕ ਗਲਾਸ ਪਾਣੀ ਪਾਓ 10-15 ਕਾਜੂ 10-15 ਬਦਾਮ ਪਾਓ ਉਹਨੂੰ ਮਿਕਸੀ 'ਚ ਗੇੜਾ ਦਿਓ ਅਤੇ ਉਹ ਕੀ ਹੋਏਗਾ ਤੁਹਾਡਾ ਉਹ ਜਿਹੜਾ ਦੁੱਧ ਬਣ ਜਾਏਗਾ
ਬਹੁਤੀ ਗੱਲ ਤੁਹਾਨੂੰ ਪੁਣ ਕੇ ਰੱਖ ਲਓ ਥੋੜ੍ਹਾ ਜਿਹਾ ਪੁਣੀ 'ਚੋਂ ਜਿਹੜਾ ਮੋਟਾ 3 ਚਮਚ ਨਾਲ ਹੀ ਹਾਂ 3-4 ਚਮਚ ਬਸ ਉੱਤੋਂ ਪਾ ਲਓ ਉੱਤੋਂ ਪਾ ਲਓ ਚਾਹ ਤਿਆਰ ਕਰੋ ਚਾਹ ਦਾ ਕੱਪ ਤਿਆਰ ਕਰੋ 4 ਚਮਚ ਉੱਤੋਂ ਪਾ ਲਓ ਸੋ ਇਹ ਤਾਂ ਹੋਇਆ ਵੀ ਆਪਾਂ ਕਿਸ ਤਰ੍ਹਾਂ ਜਿਹੜਾ ਕੱਚੇ ਨੂੰ ਜਾਂ ਪੁੰਗਰੀਆਂ ਹੋਈਆਂ ਚੀਜ਼ਾਂ ਨੂੰ ਜਾਂ ਦੁੱਧ ਕਿਸ ਤਰ੍ਹਾਂ ਬਣਾਇਆ ਤੁਸੀਂ ਦੱਸੋ ਦੱਸਿਆ ਕਾਜੂ ਬਦਾਮ ਦਾ ਦੁੱਧ ਕਿਸ ਤਰ੍ਹਾਂ ਬਣਦਾ ਹੈਗਾ ਹੁਣ ਆਪਾਂ ਆਈਏ ਕਿ ਜਿਹੜੇ ਬੰਦੇ ਪਕਾਏ ਹੋਏ ਭੋਜਨ ਤੋਂ ਬਿਨਾਂ ਨਹੀਂ ਰਹਿ ਸਕਦੇ ਉਹ ਪਕਾਉਣ ਦਾ ਜਿਹੜਾ ਤਰੀਕਾ ਹੈ ਉਹ ਅੱਜ ਕੱਲ੍ਹ ਮੈਨੂੰ ਨਹੀਂ ਲੱਗਦਾ ਕਿ ਸਾਰੇ ਘਰਾਂ ਦੇ ਵਿੱਚ ਉਹ ਸਹੀ ਹੈਗਾ ਕਿਉਂਕਿ ਬਰਤਨ ਜਿਹੜੇ ਨੇ ਉਹ ਤਕਰੀਬਨ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਕਿ ਬਿਮਾਰ ਕਰ ਰਹੇ ਨੇ ਅਲਮੀਨੀਅਮ ਦੇ ਬਰਤਨ ਕਿਸੇ ਵੇਲੇ ਜੇ ਤੁਸੀਂ ਮੇਰੇ ਨਾਲ ਸਹਿਮਤ ਹੋਵੋ ਤਾਂ ਅੰਗਰੇਜ਼ਾਂ ਨੇ ਕੈਦੀਆਂ ਵਾਸਤੇ ਰੱਖੇ ਸੀਗੇ ਭਾਰਤੀ ਕੈਦੀਆਂ ਨੂੰ ਜਲਦੀ ਮਾਰਨ ਵਾਸਤੇ ਵੀ ਇਹ ਜਿਹੜੇ ਸਮਾਜ ਲਈ ਖਤਰਾ ਹੋ ਰਹੇ ਨੇ ਸਾਡੇ ਲਈ ਖਤਰਾ ਹੋ ਰਹੇ ਨੇ ਅਤੇ ਇਹਨਾਂ ਨੂੰ ਇਹਨਾਂ ਬਰਤਨਾਂ 'ਚ ਦਈਏ ਅਤੇ ਇਹ ਬਿਮਾਰ ਹੋ ਕੇ ਆਪੀ ਮਰ ਜਾਣਗੇ ਅਤੇ ਇਸ ਕਰਕੇ ਜਿਹੜਾ ਉਹਨਾਂ ਨੂੰ ਅਲਮੀਨੀਅਮ ਦੇ ਜਾਂ ਸਿਲਵਰ ਦੇ ਭਾਂਡਿਆਂ 'ਚ ਦਿੱਤਾ ਜਾਂਦਾ ਸੀ ਲੇਕਿਨ ਅੱਜ ਤਾਂ ਅਸੀਂ ਆਪਣੇ ਬੱਚਿਆਂ ਵਾਸਤੇ ਆਪ ਸਿਲਵਰ ਦਾ ਅਤੇ ਅਲਮੀਨੀਅਮ ਦੇ ਭਾਂਡੇ ਖਰੀਦ ਕੇ ਲਿਆਉਂਦੇ ਹਾਂ ਅਤੇ ਉਹਨਾਂ ਦੇ ਵਿੱਚ ਆਪ ਬੜੀ ਖੁਸ਼ੀ ਨਾਲ ਉਹਨਾਂ ਨੂੰ ਪਕਾ ਕੇ ਦਿੰਦੇ ਹਾਂ ਅਤੇ ਇਹ ਵਰਤਾਰਾ ਜਿਹੜਾ ਸਾਡੇ ਸਰੀਰਾਂ ਨੂੰ ਬਿਮਾਰ ਵੀ ਕਰ ਰਿਹਾ ਅਤੇ ਅੱਗੇ ਮਰਨ ਲਈ ਮਜਬੂਰ ਵੀ ਕਰ ਰਿਹਾ ਕਿੱਦਾਂ ਦੇ ਬਰਤਨ ਹੋਣੇ ਚਾਹੀਦੇ ਨੇ ਜਿਨ੍ਹਾਂ ਦੇ ਵਿੱਚ ਪਕਾਇਆ ਜਾਵੇ ਅਤੇ ਪਕਾਉਣ ਦਾ ਤਰੀਕਾ ਕੀ ਹੋਣਾ ਚਾਹੀਦਾ ਪਹਿਲੀ ਗੱਲ ਤਾਂ ਬਰਤਨ ਕੁਲੰਜੀ ਜਿਹੜੇ ਨੇ ਅਲਮੀਨੀਅਮ ਬਿਲਕੁਲ ਹੀ ਤੁਹਾਡੀ ਗੱਲ ਸਹੀ ਹੈ ਕਿ ਅਲਮੀਨੀਅਮ ਬਿਲਕੁਲ ਨਹੀਂ ਹੋਣਾ ਚਾਹੀਦਾ ਕੁਕਿੰਗ ਵਾਸਤੇ ਨੰਬਰ 2 'ਤੇ ਜਿਹੜਾ ਹੈ ਨੋਨ ਸਟਿਕ ਨਹੀਂ ਹੋਣਾ ਚਾਹੀਦਾ ਕਿਉਂਕਿ ਨੋਨ ਸਟਿਕ ਜਿਹੜਾ ਸਾਰਾ ਪਲਾਸਟਿਕ ਆ ਉਹ ਨੰਬਰ 3 'ਤੇ ਈਵਨ ਜਿਹੜਾ ਅਸੀਂ ਨੂੰ ਅਸੀਂ ਸਟੇਨਲੈਸ ਸਟੀਲ ਕਹਿ ਰਹੇ ਹਾਂ ਇਹ ਸਟੀਲ ਨਹੀਂ ਹੈ ਇਹ ਨਿਕਲ ਅਤੇ ਸਟੀਲ ਦਾ ਅਲੋਏ ਹੈ ਅਤੇ ਅੱਜ ਦੇ ਜ਼ਮਾਨੇ 'ਚ ਅਸੀਂ ਹੁਣੇ ਟੈਸਟ ਕਰਾ ਕੇ ਚੁੱਕੇ ਹਾਂ ਬੱਚਿਆਂ ਦਾ ਕਿ ਨਿਕਲ ਪੋਇਜ਼ਨਿੰਗ ਬਹੁਤ ਜ਼ਿਆਦਾ ਆ ਰਹੀ ਹੈ ਸਾਡੇ ਇਨਵਾਇਰਮੈਂਟ ਦੇ ਅੰਦਰ ਨਿਕਲ ਬਹੁਤ ਜ਼ਿਆਦਾ ਵੱਧ ਰਹੀ ਹੈ ਜਿਹੜੀ ਕਿ ਹਾਰਮ ਕਰ ਰਹੀ ਸਾਨੂੰ ਸੋ ਕੋਸ਼ਿਸ਼ ਕਰੀਏ ਆਪਾਂ ਜਿਹੜੇ ਸਟੇਨਲੈਸ ਸਟੀਲ ਵੀ ਹੈ ਉਹਨੂੰ ਵੀ ਨਾ ਯੂਜ਼ ਕੀਤਾ ਜਾਵੇ ਉਹਦੀ ਬਜਾਏ ਪਿੱਤਲ ਦੇ ਬਰਤਨ ਕਲੀ ਕਰਾ ਕੇ ਯੂਜ਼ ਕਰੋ ਨੰਬਰ 1 ਨੰਬਰ 2 'ਤੇ ਮਿੱਟੀ ਦੇ ਭਾਂਡੇ ਜਾਂ ਨੰਬਰ 3 'ਤੇ ਸਿਰਾਮਿਕ ਦੇ ਭਾਂਡੇ ਸੋ ਮਿੱਟੀ ਅਤੇ ਕਲੀ ਕਲੀ ਕੀਤੇ ਜਿਹੜੇ ਬਰਤਨ ਨਾਲ ਡਿੱਗੀ ਲੋਹਾ ਇੱਕ ਅੱਧਾ ਬਰਤਨ ਆਪਾਂ ਡਿੱਗੀ ਲੋਹੇ ਦਾ ਵੀ ਰੱਖ ਸਕਦੇ ਸਾਰੇ ਬਰਤਨ ਡਿੱਗੀ ਲੋਹੇ ਦੇ ਰੱਖਣੇ ਖਤਰਨਾਕ ਹੋਣਗੇ ਕਿਉਂਕਿ ਲੋਹਾ ਬਹੁਤ ਜ਼ਿਆਦਾ ਚਲਾ ਜਾਏਗਾ ਫੂਡ 'ਚ ਤੋ ਜਿਵੇਂ ਇੱਕ ਅੱਧਾ ਜਿਵੇਂ ਆਪਾਂ ਤਵਾ ਆਪਣੇ ਕੋਲ ਹੁੰਦਾ ਇੱਕ ਤਾਂ ਡਿੱਗੀ ਲੋਹੇ ਦਾ ਇੱਕ ਆਪਾਂ ਕੜਾਹੀ ਰੱਖ ਸਕਦੇ ਜੇ ਫਰਾਈ ਕਰਨੀ ਕੋਈ ਚੀਜ਼ ਤਾਂ ਬਾਕੀ ਚੀਜ਼ਾਂ ਜਿਹੜੀਆਂ ਨੇ ਉਹ ਆਪਾਂ ਕਲੀ ਜੇ ਭਾਂਡੇ ਨੇ ਕਲੀ ਕੀਤੇ ਹੋਏ ਪਿੱਤਲ ਦੇ ਭਾਂਡੇ ਰੱਖ ਸਕਦੇ ਹਾਂ ਕੁਕਿੰਗ ਵਾਸਤੇ ਅਤੇ ਜਾਂ ਜੇ ਕਿਤੇ ਤੜ ਮਿੱਟੀ ਦੀ ਹਾਂਡੀ ਮਿੱਟੀ ਦੀ ਤੌੜੀ ਜਾਂ ਮੰਡੀ ਦੀ ਅੱਜ ਕੱਲ੍ਹ ਮਿੱਟੀ ਦੇ ਫਰਾਈਂਗ ਪੈਨ ਵੀ ਆ ਗਏ ਹੋਏ ਆ ਬਹੁਤ ਵਧੀਆ ਆ ਗਏ ਹੋਏ ਆ ਬਹੁਤ ਸੋਹਣੇ ਵੀ ਆ ਗਏ ਹੋਏ ਆ ਤਵੇ ਵੀ ਆ ਗਏ ਹੋਏ ਆ ਤਾਂ ਉਹ ਜ਼ਿਆਦਾ ਮਿੱਟੀ ਸਭ ਤੋਂ ਨੰਬਰ 1 ਮਿੱਟੀ ਦੇ ਨੰਬਰ 2 'ਤੇ ਪਿੱਤਲ ਦੇ ਕਲੀ ਕੀਤੇ ਹੋਏ ਇਹ ਬਰਤਨ ਜਿਹੜੇ ਨੇ ਉਹ ਵਰਤਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅਤੇ ਜਿੱਥੇ ਤੱਕ ਸਵਾਲ ਪਕਾਉਣ ਦੇ ਤਰੀਕੇ ਨੇ ਪਕਾਉਣ ਦੇ ਤਰੀਕੇ ਬੋਇਲ ਕਰਨਾ ਸਟੀਮ ਕਰਨਾ ਤਵੇ ਦੀ ਕੁਕਿੰਗ ਕਰਨਾ ਜਿਵੇਂ ਆਪਾਂ ਸਬਜ਼ੀ ਬਣਾਉਣੀ ਜਿਹੜੀ ਖਤਰਨਾਕ ਤਰੀਕੇ ਨੇ ਉਹ 2-3 ਹੀ ਨੇ ਜਿਵੇਂ ਕੜਾਹੀ ਦੀ ਫਰਾਈਂਗ ਹੈ ਉਹ ਨਹੀਂ ਕਰਨੀ ਚਾਹੀਦੀ ਕੁੱਕਰ ਦੇ ਅੰਦਰ ਘੱਟ ਤੋਂ ਘੱਟ ਕੁੱਕਰ ਵਰਤਣਾ ਚਾਹੀਦਾ ਕਿਉਂਕਿ ਕੁੱਕਰ ਦੇ ਅੰਦਰ ਜਿਹੜਾ ਭੋਜਨ ਦਾ ਉਹਦੇ ਨਿਊਟਰੀ ਜਿਹੜੇ ਖੁਰਾਕੀ ਤੱਤ ਨੇ ਬਹੁਤ ਡਿਸਟਰੋਏ ਹੁੰਦੇ ਆ ਤਾਂ ਕੁੱਕਰ ਔਰ ਮਾਈਕਰੋਵੇਵ ਵੀ ਹੈਲਦੀ ਨਹੀਂ ਹੈ ਕੁੱਕਰ ਵੀ ਹੈਲਦੀ ਨਹੀਂ ਹੈ ਔਰ ਉਸ ਤੋਂ ਬਾਅਦ ਤੁਹਾਡੀ ਅੱਗ ਦੇ ਉੱਪਰ ਡਾਇਰੈਕਟਲੀ ਭੁੰਨਣਾ ਉਹ ਵੀ ਹੈਲਦੀ ਨਹੀਂ ਹੈ ਅਤੇ ਕੜਾਹੀ ਦੀ ਫਰਾਈਂਗ ਵੀ ਜਿਹੜੀ ਵਾਰ ਵਾਰ ਤੇਲ ਵਰਤਿਆ ਉਹ ਵੀ ਹੈਲਦੀ ਨਹੀਂ ਹੈ ਇਹਨਾਂ ਨੂੰ ਛੱਡ ਕੇ ਬਾਕੀ ਸਟੀਮ ਕਰਨਾ ਬੋਇਲ ਕਰਨਾ ਤਵੇ 'ਤੇ ਬਣਾਉਣਾ ਪਰੌਂਠਾ ਬਣਾਇਆ ਜਾਂ ਰੋਟੀ ਬਣਾਈ ਸਲੋ ਅੱਗ 'ਤੇ ਉਹ ਹੈ ਅਤੇ ਬਾਕੀ ਤੰਦੂਰ ਵੀ ਕਿਸੇ ਹੱਦ ਤੱਕ ਜਿਹੜਾ ਜਦੋਂ ਤੰਦੂਰ ਗਰਮ ਹੋ ਗਿਆ ਅਤੇ ਉਹਦੀ ਅੱਗ ਖਤਮ ਹੋ ਗਈ ਅਤੇ ਉਹਦੇ ਸਿੱਕੇ ਨਾਲ ਜਿਹੜੀ ਤੰਦੂਰ ਦੀ ਰੋਟੀ ਬਣਦੀ ਉਹ ਵੀ ਠੀਕ ਹੈ ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਕੁਕਿੰਗ ਦੇ ਤਰੀਕੇ ਨੇ ਇਹ ਉਹ ਹੈਲਦੀ ਨੇ ਇੱਕ ਕੋਈ ਆਂਚ ਵੀ ਜਿਹੜੀ ਇਹਦੀ ਧੀਮੀ ਹੋਣੀ ਚਾਹੀਦੀ ਹੈ ਜਿਹੜੀ ਧੀਮੀ ਆਂਚ 'ਤੇ ਬਣਾਏ ਹੋਣ ਤਾਂ ਉਹਦੇ ਨਾਲ ਜਿਹੜਾ ਨਿਊਟ੍ਰੀਸ਼ਨ ਵੈਲਿਊ ਜਿਹੜੀ ਉਹ ਜ਼ਿਆਦਾ ਰਹਿੰਦੀ ਹੈ ਜਿੰਨੀ ਧੀਮੀ ਆਂਚ 'ਤੇ ਬਣਾਵਾਂਗੇ ਉੰਨੀ ਨਿਊਟ੍ਰੀਸ਼ਨ ਵੈਲਿਊ ਘੱਟ ਡਿਸਟਰੋਏ ਹੋਏਗੀ ਸੋ ਸਲੋ ਕੁਕਿੰਗ ਜਿਹੜੀ ਹੈ ਜਿਵੇਂ ਸਾਡੀ ਹਾਰਾ ਸੀ ਪੁਰਾਣਾ ਜੀ ਉਹ ਬੜਾ ਕਮਾਲ ਦਾ ਸੀਗਾ ਇਸ ਕਿ ਅਸੀਂ ਮੈਨੂੰ ਅੱਜ ਵੀ ਯਾਦ ਹੈ ਕਿ ਦੁਪਹਿਰ ਦੇ ਰੋਟੀ ਖਾ ਕੇ ਸਾਡੀ ਮਾਤਾ ਜਿਹੜੀ ਹੁੰਦੀ ਸੀਗੀ ਉਹ ਰਾਤ ਦੀ ਦਾਲ ਰੱਖ ਦਿੰਦੀ ਹੁੰਦੀ ਸੀ ਜਾਂ ਸਬਜ਼ੀ ਰੱਖਦੀ ਸੀ ਹਾਰੇ 'ਚ ਅਤੇ ਪਹਿਲਾਂ ਪਲੈਨਿੰਗ ਹੋ ਜਾਂਦੀ ਸੀ ਵੀ ਹੁਣ ਮੈਂ ਰਾਤ ਵਾਸਤੇ ਕੀ ਰੱਖਣਾ ਤਾਂ ਉਹ ਨਾਲ ਦੀ ਨਾਲ ਤਦ ਤੱਕ ਰਾਤ ਤੱਕ ਬਣ ਜਾਂਦੇ ਹੁੰਦੇ ਸੀਗੇ ਅੱਜ ਉਹਦਾ ਪੈਰਲ ਬਹੁਤ ਅੱਛਾ ਆ ਗਿਆ ਸੋਲਰ ਕੁੱਕਰ ਅਡੋਪਟ ਕਰਨਾ ਚਾਹੀਦਾ ਬਹੁਤ ਘੱਟ ਲੋਕ ਅਡੋਪਟ ਕਰ ਰਹੇ ਹਾਂ ਸੋਲਰ ਕੁੱਕਰ ਇੱਕ ਵਧੀਆ ਟੈਕਨੀਕ ਹੈ ਹੁਣ ਅਤੇ 3 ਪੈਨਲ ਆ ਗਿਆ ਹੋਇਆ ਉਹਨੂੰ ਮੂਵ ਵੀ ਨਹੀਂ ਕਰਨਾ ਪੈਂਦਾ ਬਹੁਤਾ ਅਤੇ ਮੇਰੇ ਖਿਆਲ 'ਚ 5-7-10 ਹਜ਼ਾਰ ਦਾ ਹੁੰਦਾ ਉਹ ਅਤੇ ਤੁਸੀਂ ਧੁੱਪ 'ਚ ਰੱਖੋ ਨਾਲੇ ਫ੍ਰੀ ਹੈ ਤਾਂ ਉਹਦੇ 'ਚ ਸ਼ੀਸ਼ੇ ਦੇ ਬਾਲ ਆ ਗਏ ਹੈ ਸ਼ੀਸ਼ੇ ਦੇ ਬਾਲ ਵਾਲਾ ਵੀ ਯੂਜ਼ ਕੀਤਾ ਸੀ ਤਾਂ ਸ਼ੀਸ਼ੇ ਦੇ ਬਾਲ ਰੱਖ ਕੇ ਉਹਦੇ ਅੰਦਰ ਕੁਕਿੰਗ ਹੋ ਸਕਦੀ ਹੈ ਤਾਂ ਸ਼ੀਸ਼ੇ ਦੇ ਵੱਡੇ ਬਾਲ ਚਾਰ ਬਾਲ ਵਾਲਾ ਕੁੱਕਰ ਜਿਹੜਾ ਬਣ ਗਿਆ ਹੋਇਆ ਤਾਂ ਉਹ 4 ਬਾਲ ਵਿੱਚ ਰੱਖੋ ਚਾਰਾਂ ਦੇ ਅੰਦਰ ਡਿਫਰੈਂਟ ਚੀਜ਼ਾਂ ਪੱਕਣ ਲਈ ਰੱਖ ਦਿਉ ਤਾਂ ਉਹ 2-3-4 ਘੰਟਿਆਂ 'ਚ ਤੁਹਾਡੀਆਂ ਬਣ ਜਾਂਦੀਆਂ ਨੇ ਬੜੇ ਆਰਾਮ ਨਾਲ ਤੋਂ ਸਲੋ ਅੱਗ 'ਤੇ ਕੁਕਿੰਗ ਜਿਹੜੀ ਹੈ ਹਮੇਸ਼ਾ ਹੀ ਵਧੀਆ ਹੁੰਦੀ ਹੈ ਉੱਥੋਂ ਡਾਕਟਰ ਸਾਹਿਬ ਇਹ ਤਾਂ ਤਰੀਕਾ ਤੁਸੀਂ ਦੱਸਿਆ ਵੀ ਬਣਾਉਣਾ ਕਿਵੇਂ ਆ ਹੁਣ ਆਈਏ ਆਪਾਂ ਵੀ ਬਣ ਵੀ ਗਿਆ
पर उन्हों खाना जिहड़ा वह भी एक बड़ी तरीके दे नाल खाइए तो साडे शरीर दे विच जिहड़ा वह असर करेगा। जे आपां उसनों खाइए खाधा ही अजिहे ढंग नाल जिहड़ा साडे इन्ना आपां ने तामझाम कीता उहदा फायदा ही ना होया तो की है। बहुत खाण च तां मेन जिहड़ी गल है कि च्यूइंग बहुत जरूरी है कि अच्छी तरह चबा के खाना जिहड़ा ना बहुत बहुत जरूरी है। स्लोली वह भी हौली हौली खाना और फुल कॉन्सनट्रेशन नाल उहनूं कहिंदे माइंडफुल ईटिंग। माइंडफुल ईटिंग का मतलब हुंदा कि जदों तुसीं खाना खा रहे हो तां फिर तुहाडा ध्यान कितें होर नहीं होना चाहिए क्योंकि तुहाडा खाना खाने तुहाडे खाने तो तुहाडी स्मैल भी आ रही है वो तुहानूं दिख के देख के भी तुहाडे अंदर वो सारे जिहड़े बीज तुसीं देख रहे हो स्मैल कर रहे हो उहदे प्रति खाने प्रति श्रद्धा भाव रख रहे हो उहदे सारे नाल जिहड़े तुहाडे अंदरले रस ने वो सारे वो प्रॉपर मात्रा च बणदे हैं। जे आपां उधर टीवी देखी जा रहे हैं जां अखबार पढ़ी जा रहे हैं जां किसी नाल गल्लां मारी जा रहे हैं नाल खाई जा रहे हैं सानूं इह वी नहीं पता। मैनूं अज वी याद है मेरा एक दोस्त हुंदा सीगा वो इन्ना गल्लां दा शकीन सीगा खाना खाते हुए भी लास्ट उहनूं पुछणा पैंदा सी मैं खाना खा लिया तां उह एडा एडा जिहड़ा इह वर्तारा जिहड़ा भी उह वी ठीक नहीं है। तो खाने वल पूरा कंसंट्रेशन होनी चाहिए है पूरा प्रेम भाव श्रद्धा भाव पर साढ़े पुराने बजुर्ग हुंदे सीगे ਉਹ ਖਾਣੇ ਦੇ ਰਿਚੁਅਲ ਹੁੰਦੇ ਸੀਗੇ ਵੀ ਖਾਣੇ ਦੇ ਨਾਲ ਪੂਜਾ ਕਰਕੇ ਮੱਥਾ ਟੇਕ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਫਿਰ ਖਾਣਾ ਸ਼ੁਰੂ ਕਰਦੇ ਸੀਗੇ ਅਤੇ ਐਂਡ 'ਚ ਫਿਰ ਸ਼ੁਕਰਾਨਾ ਕਰਦੇ ਸੀਗੇ। ਤਾਂ ਇਹ ਕਿਤੇ ਨਾ ਕਿਤੇ ਜਿਹੜਾ ਵਰਤਾਰਾ ਹੈ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਖਾਣੇ ਪ੍ਰਤੀ ਇੱਕ ਮਾਇੰਡਫੁਲ ਈਟਿੰਗ ਜਿਹਨੂੰ ਕਹਿੰਦੇ ਹਾਂ ਕਿ ਪੂਰੀ ਕੰਸਨਟ੍ਰੇਸ਼ਨ ਦੇ ਨਾਲ ਖਾਈਏ ਚਬਾ ਚਬਾ ਕੇ ਖਾਈਏ ਕਿਉਂਕਿ ਜਿਹੜਾ ਚਬਾ ਕੇ ਸਲੋਲੀ ਸਲੋਲੀ ਖਾਧਾ ਉਹਦੇ ਨਾਲ ਰਸ ਪੈਦਾ ਹੁੰਦੇ ਆ ਔਰ ਜਿਹੜਾ ਖਾਣਾ ਜਾਲ ਨਾਲ ਦੀ ਨਾਲ ਹਜ਼ਮ ਹੋ ਜਾਂਦਾ। ਸੋ ਖਾਣ ਦਾ ਤਰੀਕਾ ਤਾਂ ਜ਼ਿਆਦਾ ਮੇਰੇ ਖਿਆਲ 'ਚ ਉਹਦੇ 'ਚ ਬਹੁਤਾ ਹੋਰ ਕੋਈ ਬਹੁਤਾ ਬੜੀ ਲੰਬੀ ਚੌੜੀ ਗੱਲ ਦੀ ਲੋੜ ਨਹੀਂ ਮਾਇੰਡਫੁਲ ਈਟਿੰਗ ਸਾਰਾ ਕੁਝ ਆ ਜਾਂਦਾ ਅਤੇ ਉਹ ਤਾਂ ਮਾਇੰਡਫੁਲ ਈਟਿੰਗ ਆਪਾਂ ਨੂੰ ਯਾਦ ਰੱਖਣੀ ਚਾਹੀਦੀ ਹੈ। ਸੋ ਇਹ ਆਪਾਂ ਖਾਣਾ ਬਣਾ ਵੀ ਲਿਆ ਖਾਣਾ ਖਾ ਵੀ ਲਿਆ ਉਸ ਤੋਂ ਬਾਅਦ ਉਸਨੂੰ ਹਜ਼ਮ ਕਰਨ ਦਾ ਵੀ ਕੋਈ ਤਰੀਕਾ ਹੁੰਦਾ ਕਿ ਬੰਦਾ ਅਕਸਰ ਆਦਤ ਹੁੰਦੀ ਹੈ ਕਿ ਖਾਣਾ ਖਾਣ ਤੋਂ ਬਾਅਦ ਕਈ ਬੰਦੇ ਜਿਹੜੇ ਸੌਂ ਜਾਂਦੇ ਨੇ ਪੈ ਜਾਂਦੇ ਨੇ ਅਤੇ ਕੁਝ ਇਸ ਤਰ੍ਹਾਂ ਦੀਆਂ ਕੰਮ ਕਰਨ ਲੱਗ ਜਾਂਦੇ ਨੇ ਜਿਹਦੇ ਨਾਲ ਜਿਹੜਾ ਉਹ ਖਾਣਾ ਜਿਹੜਾ ਹਜ਼ਮ ਹੀ ਨਹੀਂ ਹੁੰਦਾ। ਹਾਂ ਬਿਲਕੁਲ ਨਹੀਂ ਖਾਣਾ ਖਾਣ ਤੋਂ ਬਾਅਦ ਫੌਰੀ ਲੇਟਣਾ ਨਹੀਂ ਚਾਹੀਦਾ ਉਹ ਨੂਨ ਹੈ ਕਿ 2 ਘੰਟੇ ਸੌਣ ਤੋਂ 2 ਘੰਟੇ ਪਹਿਲਾਂ ਖਾਣਾ ਖਾਓ ਤਾਂ ਕਿ ਖਾਓ ਜਿਹੜਾ ਸੌਣ ਵੇਲੇ ਤੁਹਾਡਾ ਖਾਣਾ ਰੀਜ਼ਨੇਬਲੀ ਹਜ਼ਮ ਹੋ ਚੁੱਕਿਆ ਹੋਵੇ। ਸੋ ਖਾਣਾ ਖਾਣ ਤੋਂ 2 ਘੰਟੇ ਬਾਅਦ ਸੌਣਾ ਨਹੀਂ ਹੈ 2 ਘੰਟੇ ਪਹਿਲਾਂ ਖਾਣਾ ਖਾਓ ਅਤੇ ਉਸ ਤੋਂ ਬਾਅਦ ਹੌਲੀ ਹੌਲੀ ਅਤੇ ਪਾਣੀ ਨਾ ਪੀਓ ਬਹੁਤ ਜ਼ਿਆਦਾ ਖਾਣੇ ਦੇ ਨਾਲ ਪਾਣੀ ਪੀਤਾ ਵੀ ਜਿਹੜਾ ਉਹ ਵੀ ਖਰਾਬ ਕਰਦਾ ਪਾਣੀ ਪੀਂਦੇ ਦੇ ਨਾਲ ਜਿਹੜਾ ਅਣਪੱਚਿਆ ਖਾਣਾ ਨਿਕਲ ਜਾਂਦਾ ਅੱਗੇ ਨੂੰ। ਸੋ ਖਾਣੇ ਦੇ ਨਾਲ ਪਾਣੀ ਨਹੀਂ ਪੀਣਾ ਖਾਣੇ ਤੋਂ ਅੱਧਾ ਘੰਟਾ ਪਹਿਲਾਂ ਨਾ ਪੀਓ ਖਾਣੇ ਤੋਂ ਘੰਟਾ ਡੇਢ ਘੰਟਾ 2 ਘੰਟੇ ਬਾਅਦ 'ਚ ਨਾ ਪੀਓ। ਤੋ ਇਸ ਤਰ੍ਹਾਂ ਜਿਹੜਾ ਹੈ ਉਹ ਇੰਨੀਆਂ ਕੁ ਪ੍ਰਕੋਸ਼ਨ ਦੀ ਬਹੁਤ ਨੇ ਮੇਰੇ ਖਿਆਲ। ਸੋ ਪੱਕਾ ਹੈ ਕਿ ਜੇਕਰ ਬੰਦਾ ਆਪਣੇ ਖਾਣੇ 'ਤੇ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਡਾਇਟ ਨੂੰ ਸਹੀ ਢੰਗ ਨਾਲ ਕਰੇਗਾ ਤਾਂ ਜਿੱਦਾਂ ਕੁਦਰਤ ਵੱਲੋਂ 125 ਸਾਲ ਦੀ ਉਮਰ ਹੈ ਅਤੇ ਉਹ ਜੀ ਪਾਏਗਾ। ਬਿਲਕੁਲ ਬਿਲਕੁਲ ਖਾਣਾ ਖਾਣ ਦੇ ਜੇ ਅਗਰ ਹੈਲਦੀ ਢੰਗ ਨਾਲ ਬੰਦਾ ਖਾਣਾ ਖਾਣ ਲੱਗ ਜਾਵੇ ਪਲੱਸ ਜਿਹੜੀਆਂ ਹੋਰ 3-4 ਚੀਜ਼ਾਂ ਹੋਲਿਸਟਿਕ ਹੈਲਥ ਜੀ ਕਹਿੰਦੇ ਹਾਂ ਉਹ ਹੈਗੀ ਹੈ ਮੈਡੀਸਨਲ ਪਲਾਂਟਸ ਦਾ ਯੂਜ਼ ਕਰਨਾ ਉਸ ਤੋਂ ਬਾਅਦ ਫਿਜ਼ੀਕਲ ਐਕਟੀਵਿਟੀ ਪ੍ਰੋਪਰ ਕਰਨਾ ਜਾਂ ਐਕਸਰਸਾਈਜ਼ ਕਰਨਾ ਨੰਬਰ 4 ਅਤੇ ਮਾਇੰਡ ਮੈਨੇਜਮੈਂਟ ਕਿ ਮਨ ਜਿਹੜਾ ਹੈ ਉਹ ਬਹੁਤ ਤਣਾਓ 'ਚ ਨਹੀਂ ਹੋਣਾ ਚਾਹੀਦਾ। ਜੇ ਬੰਦਾ ਬਹੁਤ ਤਣਾਓ 'ਚ ਹੈ ਤਾਂ ਫਿਰ ਉਹਨੂੰ ਕਿਸੇ ਹੋਰ ਬਿਮਾਰੀ ਕਰਨ ਵਾਲੇ ਚੀਜ਼ ਦੀ ਲੋੜ ਨਹੀਂ ਹੈ ਉਹ ਇਕੱਲਾ ਹੀ ਮਾਇੰਡ ਹੀ ਖਾ ਜਾਏਗਾ ਉਹਨੂੰ। ਸੋ ਜਿਹੜਾ ਮਾਇੰਡ ਮੈਨੇਜਮੈਂਟ ਵੀ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ। ਔਰ 5ਵਾਂ ਅਗਰ ਕਦੀ ਤੁਹਾਨੂੰ ਕੋਈ ਮਾੜੀ ਮੋਟੀ ਲੋੜ ਪੈਂਦੀ ਹੈ ਤਾਂ ਫਿਰ ਤੁਹਾਨੂੰ ਨੇਚੁਰੋਪੈਥੀ ਹੈ ਹੋਮੋਪੈਥੀ ਹੈ ਆਯੁਰਵੇਦਿਕ ਹੈ ਇਹ ਚੀਜ਼ਾਂ ਜਿਹੜੀਆਂ ਨੇ ਇਹ ਥੈਰੇਪੀ ਜਿਹੜੀਆਂ ਆਪ ਵਰਤਣੀਆਂ ਕਿਵੇਂ ਘਰ 'ਚ ਵਰਤਣੀਆਂ ਨੇ ਜਾਂ ਤੁਹਾਡੇ ਆਲੇ ਦੁਆਲੇ ਜਿਹੜੇ ਛੋਟੇ ਮੋਟੇ ਪ੍ਰੈਕਟੀਸ਼ਨਰ ਬੈਠੇ ਹੈ ਆਮ ਤੁਹਾਡੇ ਫੈਮਿਲੀ ਫਿਜ਼ੀਸ਼ੀਅਨ ਟਾਈਪ ਉਹਨਾਂ ਦੀ ਹੈਲਪ ਕਿੱਦਾਂ ਲੈਣੀ ਹੈ। ਤਾਂ ਇਹ ਸਾਰਾ ਅਗਰ ਪੈਕੇਜ ਆਪਾਂ ਹੋਲਿਸਟਿਕ ਹੱਲ ਦਾ ਯੂਜ਼ ਕਰੀਏ ਤਾਂ ਕਦੀ ਆਪਾਂ ਬਿਮਾਰ ਹੁੰਦੇ ਨਹੀਂ ਜੇ ਹੋ ਗਏ ਹਾਂ ਤਾਂ ਨਾਲ ਦੀ ਨਾਲ ਠੀਕ ਹੋ ਜਾਵਾਂਗੇ ਆਪਾਂ। ਸੋ ਡਾਕਟਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਡਾਕਟਰ ਅਮਰ ਸਿੰਘ ਆਜ਼ਾਦ ਜਿਨ੍ਹਾਂ ਨੇ ਸਾਨੂੰ ਉਹ ਗੁਰ ਦਿੱਤਾ ਜਿਸ ਦੇ ਨਾਲ ਜਿਹੜਾ ਅਸੀਂ ਆਪਣੀ ਉਮਰ ਆਪ ਲੰਬੀ ਕਰ ਸਕਦੇ ਹਾਂ। ਆਪਾਂ ਆਸ਼ੀਰਵਾਦ ਦਿੰਦੇ ਹਾਂ ਕਿ ਜੁਗ ਜੁਗ ਜੀਓ ਲੰਮੀ ਉਮਰ ਹੋਵੇ ਪਰ ਨਾਲ ਜੇਕਰ ਆਪਾਂ ਇਹ ਵੀ ਦੱਸੀਏ ਕਿ ਤੁਸੀਂ ਖਾਣਾ ਕਿੱਦਾਂ ਦਾ ਖਾਣਾ ਅਤੇ ਕਿੱਦਾਂ ਦੇ ਖਾਣੇ ਨੂੰ ਕਿੱਦਾਂ ਪਕਾ ਕੇ ਖਾਣਾ ਅਤੇ ਕਿੱਦਾਂ ਦੇ ਆਪਣੇ ਸਰੀਰ ਵਾਸਤੇ ਠੀਕ ਹੈ ਤਾਂ ਮੈਨੂੰ ਲੱਗਦਾ ਕਿ ਉਹ ਜਿਹੜਾ ਸਹੀ ਢੰਗ ਦੇ ਨਾਲ ਜਿਹੜਾ ਉਸ ਨੂੰ ਆਸ਼ੀਰਵਾਦ ਜਿਹੜਾ ਅਸਰ ਕਰੇਗਾ। ਸੋ ਤੁਹਾਨੂੰ ਇਹ ਗੱਲਬਾਤ ਕਿਵੇਂ ਲੱਗੀ ਆਪਣੀ ਰਾਏ ਸਾਨੂੰ ਸਾਡੇ ਕਮੈਂਟ ਬਾਕਸ 'ਚ ਜ਼ਰੂਰ ਦੇਣਾ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮਹਿਮਾਨ ਇੱਕ ਨਵੇਂ ਮੁੱਦੇ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ ਧੰਨਵਾਦ।